सत श्री अकाल। तुसीं देख रहे हो तख्त पंजाब। मैं तुहाडे नाल सुखविंदर सिंह। मेरे नाल उगे समाज विज्ञानी प्रोफेसर सुरिंदर सिंह जोधका मौजूद ने। अज असीं गलबात करांगे पंजाब दी सियासत दे विच मुख्यमंत्री चरणजीत सिंह चन्नी ते दूजे पासे नवजोत सिंह सिद्धू ते पंजाब दे विच आम आदमी दी चर्चा ते इसदे सियासी अर्थ की ने। जदों एक पासे कैप्टन अमरिंदर सिंह अपनी पार्टी दे नाल मैदान विच कुदणगे, आम आदमी पार्टी दिल्ली तो आके पंजाब दे विच केजरीवाल साहब जिस तरह के वादे करते हैं, जिस तरह दी गरंटियां दित्तियां जा रही हैं, पंजाब दे विच जिस तरह की स्थिति बनी हुई है, सियासी माहौल किदां दा है, सियासी अखाड़ा किस तरह का है, अकाली दल अपने पर तोल रहा है, आम आदमी पार्टी अपने होर निक्के मोटे दल जिहड़े ने रल के वह पंजाब की सियासत दे विच एक आम आदमी की गेम खेडन जा रहे हैं। हर वार हुंदा, इस वार भी हो रहा है। इस उत्ते असीं गलबात करांगे, नाल-नाल मुद्दियां दी गल, सियासत दी गल के किस तरह मुद्दियां दे उत्ते सियासत हो रही है, भावें उह ड्रग्स दा मुद्दा होवे, बेअदबी दा मुद्दा होवे, आम लोकां दे मुद्दे जिहदे विच लोक कहिंदे ने कि रुजगार होना चाहीदा है, लोक कहिंदे ने कि साडे नाल जुड़ियां जिहड़ियां रोजमर्रा दीआं जिंदगी दीआं लोड़ां ने उहनां उत्ते वी किते ना किते जे सियासत तुसीं करनी है तां चंगी सियासत होनी चाहीदी है, ताकि लोकां नूं जिहड़ा उह राहत महसूस होवे। स्वागत है तुहाडा जोधका साहब। सति श्री अकाल जी। सति श्री अकाल जोधका साहब। मुख्यमंत्री चरणजीत सिंह चन्नी ते आम आदमी किस तरह देखते हो इस नूं के एक पासे तां जदों चन्नी साहब आए सी उह कहिंदे सी कि मैं आम आदमी हां, अज वी इह गल कहिंदे ने कि चटनी दे नाल रोटी खाणी जां बहियां रोटियां खाणियां, बासियां रोटियां खाणियां, ते दूजे पासे तस्वीरां के हैलीकॉप्टर तों उतर के जीप दे विच सवार होणा, हर थां ते जदों वी जाणा किते ना किते ते हैलीकॉप्टर दीआं सवारियां, इह सारा कुछ। चन्नी आम आदमी तो है ही सही, मतलब जो उन्होंने कंपेयर किया जाए कैप्टन अमरिंदर सिंह के नाल जो महाराजा है, उस तो पहले बादलों के नाल जिन्होंने अपना राज बनाया, एक आइडेंटिटी भी उन्होंने सी कि हाँ भी वड्डे जमींदार ने, नाल उन्होंने होर जायदादा बड़िया है, उन्होंने कंपेयर करो तो पंजाब के इतिहास के शायद बड़े दिनों तो बाद एक कॉमन जिहड़ा बंदा है जिसनों कोई बहुता ज़्यादा जिहदा पिछोकड़ नहीं है, ना राजनीतिक पिछोकड़ है, ना कोई जदाद का पिछोकड़ है, वह मुख्यमंत्री बनया है। हालांकि मतलब इसको कोई बहुत ज्यादा ये कंकलूड नहीं किया जाना चाहिए, क्योंकि टेंपरेरी जो अरेंजमेंट है, जो इलेक्शन तो बाद जो सिचुएशन आएगी उदो सू पता लगेगा कि एक्चुअली डिसाइसिव मूवमेंट है कि नहीं है। पर ओवरऑल जी मेरी अंडरसटैंडिंग हैगी जी जी लोगों की गल एक पॉलिटिक्स आ गई पंजाब के, वह अपने आप बहुत बड़ा इंपोर्टेंट टर्निंग पॉइंट है। पंजाब की पॉलिटिक्स चर्निंग शुरू हुई किसान अंदोलन के नाल, मतलब मैनीफेस्ट हो गई, बाकी इंडिया के बहुत पहले हो गई थी। एक्चुअली पंजाब देखा जाए ना, राजनीतिक इतिहास या डेमोक्रेसी का इतिहास देखा जाए इंडिया के, पंजाब काफ़ी पिछे हैगा बाकी सारे जिम्मे स्टेट लाइक बिहार या यूपी या साउथ के, उस तो भी पहले जितने चर्निंग हो गई थी इदा की जी पोलीटिकली अलग अलग जेडे हिस्से जोड़े है समाज के आर्थिकता वाले वो अपनी आवाज लैके आ गए थे। पंजाब दे विच जिहड़ा सीगा एक डोमीनेशन या जिसनों असीं हेजमनी कहिंदे आ, एक जट लैंडलॉर्ड की हेजमनी चलती रही। 66 तो बाद एक ही चीफ मिनिस्टर सीगा अपना किना जैल सिंह, जिहड़ा नॉन जाट सीगा, सिर्फ जट ही नहीं हैगे चंगे जमींदार भी हैगे, फिर उन्होंने एक अपनी एक अकालियां दे ते भी अकाली दल ते भी उन्होंने सीगा कंट्रोल, सिक्खी दे जिहड़े इंस्टीट्यूशन हैगे उन्होंने भी उन्होंने कंट्रोल हो गया, पंजाब दी जिहड़ी सारी मतलब जिहड़ी राजनीतिक पोलिटिकल सिस्टम हैगा उन्होंने एक किस्म की मोनोपली सी। तो उस हिसाब से देखा जाए तो एक बड़ा इंपोर्टेंट मूवमेंट है, जिथे पिछले बार असं देखा कि आम आदमी पार्टी भी लोगों ने वोटा पाइया, किसी ना किसी लैवल से एक सैक्शन ऑफ पंजाबी सोसायटी जी है वह अक गई है, इदा दी वड्डियां वड्डियां फैमलियां बरादरियां वाले पॉलिटिशियंस है वो एक्सपैरीमेंट कर रहे हैं। उस हिसाब से देखा जाए तो एक नैचुरली एक प्रोसैस एक अनफोल्ड होंदा लग रहा है, किस साइड पर जाएगा किधर नहीं जाएगा, क्योंकि वो जो एक रिस्पोंड कर रहा है चन्नी, वो मुझे लगता है एक पॉपुलर एस्पिरेशन को रिस्पोंड कर रहे हैं, इस वास्ते शायद उन्होंने कल चंगा भी लग रहा है, उन्होंने रिपोर्ट भी कर रहे हैं तो वो ते आप गल भी कर रहे हैं, वो एक बस बन गया है पंजाब के, नहीं तो लोग पहले होंगे तो शायद यदा एवं कहें ट्रीवियल हो जाइए, यह थोड़ी चीफ मिनिस्टर को करना चाहिए, तो सारिया चीजें पर चीफ मिनिस्टर है तो चीफ मिनिस्टर शुड बी चीफ मिनिस्टर, वो को टाइम थोड़ा होंगे, हैलीकॉप्टर से जाना पैना उसनों, जो सड़क पर जान लगेगा तो जितने वो चार घंटे लगन गए उतने जो टाइम बचा सकता तो बचाना चाहिए। आई डोंट थिंक देयर इज एनीथिंग रॉन्ग इन यूजिंग हैलीकॉप्टर। आम आदमी का मतलब ठीक है तुम सारे सफर सैकल से ही करने हैं, सैकल की लोड़ सैकल से करो, जब तुम जाना दिल्ली जाना या बाहर किले देश जाना उतने तो जहाज बैठना पैना है, सो दैट इज इकोनोमाइजिंग ऑन टाइम, वो अपने आप में कोई माड़ी गल नहीं हैगी।
ਪਰ ਇਹ ਅਜੇ ਆ ਪੈਟਰਨ ਜਿਹੜਾ ਹੈਗਾ ਕਿਉਂਕਿ ਅਸੀਂ ਦੇਖ ਰਹੇ ਹਾਂ ਉਹਦੀ ਕਿਸੇ ਨਾ ਕਿਸੇ ਲੈਵਲ ਤੇ ਰੈਜ਼ਿਸਟੈਂਸ ਵੀ ਹੈਗੀ, ਐਕਸੈਪਟੈਂਸ ਵੀ ਕਾਫੀ ਹੈਗੀ, ਬਟ ਦੇਖਣਾ ਪੈਣਾ, ਇਲੈਕਸ਼ਨ ਕਾਫੀ ਕ੍ਰਿਟੀਕਲ ਹੋਣਾ। ਬਿਲਕੁਲ ਜੋਤਕਰ ਸਾਹਿਬ, ਇਹਦੇ ਵਿੱਚ ਜਦੋਂ ਚੰਨੀ ਸਾਹਿਬ ਦੇ 50 ਦਿਨ ਹੋ ਗਏ ਸਰਕਾਰ ਨੂੰ, ਉਹਨਾਂ ਨੂੰ ਮੁੱਖ ਮੰਤਰੀ ਬਣਿਆ 50 ਦਿਨ ਹੋ ਗਏ, ਪ੍ਰਾਪਤੀਆਂ ਬਾਰੇ ਪੁੱਛਿਆ ਜਾ ਰਿਹਾ। ਜਦੋਂ ਨਵਜੋਤ ਸਿੱਧੂ 2 ਮੁੱਦੇ ਗਿਣਾਉਂਦੇ ਨੇ, ਬੇਅਦਬੀ ਤੇ ਡਰੱਗ, ਉਹ ਕਹਿੰਦੇ 18 ਵਿੱਚੋਂ 5 ਚੋਂ ਮੈਂ 2 ਹੀ ਕੱਢ ਦਿੱਤੇ, ਇਹਦੇ ਉੱਤੇ ਕੋਈ ਕਾਰਵਾਈ ਕਿਉਂ ਨਹੀਂ ਹੁੰਦੀ? ਤੇ ਦੂਜੇ ਪਾਸੇ ਉਹ ਤੁਹਾਨੂੰ ਪਤਾ ਕਿ ਜਵਾਬ ਵੀ ਆ ਜਾਂਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਰਾ ਕੁਝ ਹੋਣਾ, ਪਰ ਹੋਣਾ ਉਸ ਰਫਤਾਰ ਨਾਲ ਹੀ ਹੈ ਜਿਹੜੀ ਨਾਲ ਚਰਨਜੀਤ ਸਿੰਘ ਚੰਨੀ ਚਾਹੁੰਦੇ ਨੇ, ਜਾਂ ਜਿਹਦੇ ਨਾਲ ਮਤਲਬ ਕਾਨੂੰਨੀ ਪ੍ਰਕਿਰਿਆ ਇੱਕ ਜਿਹੜੀ ਉਹ ਕਹੀ ਜਾ ਰਹੀ ਹੈ। ਪਰ ਨਵਜੋਤ ਸਿੰਘ ਸਿੱਧੂ ਦੀ ਕਾਹਲੀ ਨੂੰ ਇਸ ਸ਼ਬਦ ਵਿੱਚ ਕਿੱਦਾਂ ਦੇਖਦੇ ਹੋ ਕਿ 50 ਦਿਨਾਂ ਦੀ ਉਹ ਰਿਪੋਰਟ ਮੰਗ ਰਹੇ ਨੇ ਕਿ 50 ਦਿਨ ਵਿੱਚ ਕੀ ਕੀਤਾ? ਲੋਕ ਵੀ ਪੁੱਛਦੇ ਨੇ। ਨਹੀਂ, ਲੋਕਾਂ ਨੂੰ ਪੁੱਛਣਾ ਚਾਹੀਦਾ, ਪੁੱਛਣਾ ਜਿਹੜਾ ਹੈਗਾ ਉਸੇ ਨਾਲ ਹੀ ਪੋਲੀਟੀਸ਼ੀਅਨ ਜਿਹੜੀ ਉਹਨਾਂ ਦੀ ਅਕਾਊਂਟੇਬਿਲਿਟੀ ਬਣਦੀ ਹੈਗੀ। ਹਰ ਕਿਸੇ ਨੂੰ ਪੁੱਛਣਾ ਚਾਹੀਦਾ, ਪਾਰਟੀ ਦੇ ਅੰਦਰ ਵੀ ਲੋਕਾਂ ਨੂੰ ਪੁੱਛਣਾ ਚਾਹੀਦਾ। ਸਾਡੀ ਸਭ ਤੋਂ ਵੱਡੀ ਟ੍ਰੈਜਡੀ ਡੈਮੋਕ੍ਰੇਸੀ ਦੀ ਪਿਛਲੇ 10-12 ਸਾਲਾਂ ਦੀ, ਖਾਸ ਤੌਰ ਤੇ 7-8 ਸਾਲਾਂ ਦੇ ਵਿੱਚ ਇਹ ਹੋਈ ਹੈ, ਲੋਕਾਂ ਨੇ ਪੁੱਛਣਾ ਹੀ ਬੰਦ ਕਰਤਾ, ਜਾਂ ਪੁੱਛਣ ਦੀ ਹਿੰਮਤ ਨਹੀਂ ਸੀ ਹੁੰਦੀ, ਜਾਂ ਜਿਹੜੇ ਪੁੱਛਣਾ ਚਾਹੁੰਦੇ ਆ ਉਹਨਾਂ ਨੂੰ ਫਿਰ ਤੁਸੀਂ ਅਪਰਾਧੀ ਬਣਾ ਦਿੰਦੇ ਹੋ, ਜਾਂ ਤੁਸੀਂ ਉਹਨਾਂ ਨੂੰ ਮਤਲਬ ਸਟਿਗਮੇਟਾਈਜ਼ ਕਰਦੇ ਹੋ ਕੋਈ ਨਾ ਕੋਈ ਆਈਡੈਂਟੀਟੀਜ਼ ਦੇ ਕੇ। ਤੋ ਪੁੱਛਣਾ ਚਾਹੀਦਾ ਬੜਾ ਜ਼ਰੂਰੀ ਹੈਗਾ ਆਪਣੇ ਆਪ ਵਿੱਚ, ਪਰ ਜੇ ਤੁਸੀਂ ਸਰਕਾਰ ਦੇ ਵਿੱਚ ਹੋ ਤੇ ਪ੍ਰੋਪਰ ਪ੍ਰੋਸੈਸ ਨੂੰ ਨਹੀਂ ਫਾਲੋ ਕਰੋਗੇ, ਉਹਦੇ ਕਾਊਂਟਰ ਜਿਹੜੇ ਹੁੰਦੇ ਨੇ ਇਫੈਕਟ ਬਹੁਤ ਜ਼ਿਆਦਾ ਹੁੰਦੇ ਆ, ਉਹਦਾ ਨੁਕਸਾਨ ਬਹੁਤ ਹੁੰਦਾ ਹੈਗਾ। ਤੁਸੀਂ ਧੱਕੇ ਨਾਲ 4 ਬੰਦੇ ਨੂੰ ਚੱਕ ਕੇ ਜੇਲ੍ਹ 'ਚ ਪਾ ਦਿਓਗੇ, ਸਿੰਬੋਲਿਕਲੀ ਤੁਹਾਡਾ ਨਿਊਜ਼ ਆ ਜਾਏਗਾ, ਪਰ ਉਹ ਤੁਹਾਨੂੰ ਪੋਲੀਟੀਕਲੀ ਨੁਕਸਾਨ ਕਰੇਗਾ ਲੌਂਗ ਰਨ ਦੇ ਵਿੱਚ। ਉਹਨਾਂ ਨੂੰ ਤੁਸੀਂ ਸਮਾਰਟ ਹੀਰੋ ਬਣਾ ਦਿਓਗੇ ਇਸ ਪ੍ਰੋਸੈਸ ਦੇ ਵਿੱਚ, ਉਹਨਾਂ ਨੂੰ ਮਤਲਬ ਇੱਕ ਉਹਨਾਂ ਦੀ ਜਿਹੜੀ ਹੈਗੀ ਉਹ ਐਕਚੁਅਲੀ ਜਿਹੜਾ ਉਹਨਾਂ ਦਾ, ਹਾਲਾਂਕਿ ਹੋਏ ਭਾਵੇਂ ਉਹਨਾਂ ਨੇ ਕੋਈ ਕੁਛ ਗੜਬੜ ਕੀਤੀ ਹੋਏ, ਉਹ ਫਿਰ ਉਹ ਸਿੰਪਥੀ ਲੋਕਾਂ ਦੀ ਆਉਣੀ ਸ਼ੁਰੂ ਹੋ ਜਾਂਦੀ ਹੈਗੀ। ਉਹ ਅਸੀਂ ਦੇਖਿਆ ਇੰਡੀਆ ਦੇ ਇਤਿਹਾਸ ਵਿੱਚ ਹੁੰਦਾ ਹੈਗਾ। ਸੋ ਪੋਲੀਟੀਕਲ ਪ੍ਰੋਸੈਸ ਜਿਹੜਾ ਹੈਗਾ ਉਹਦੇ ਨਾਲ ਲੀਗਲ ਪ੍ਰੋਸੈਸ ਵੀ ਜੁੜਿਆ ਹੈਗਾ, ਜੁਡੀਸ਼ੀਅਲ ਪ੍ਰੋਸੈਸ ਜੁੜਿਆ ਹੈਗਾ, ਉਹਦੇ ਵਿੱਚ ਰਹਿ ਕੇ ਸਰਕਾਰ ਨੂੰ ਕੰਮ ਕਰਨਾ ਪੈਣਾ, ਉਸ ਤੋਂ ਬਗੈਰ ਤਾਂ ਕਰ ਨਹੀਂ ਸਕਦੇ। ਠੀਕ ਹੈ ਜੀ, ਉਹਨੂੰ ਤੁਸੀਂ ਐਕਸਲਰੇਟ ਕਰ ਸਕਦੇ, ਉਹ ਕਰਨਾ ਚਾਹੀਦਾ। ਤੁਹਾਨੂੰ ਆਫੀਸਰ ਚੰਗੇ ਹੋਣ, ਆਫੀਸਰ ਅਗਰ ਜੇ ਕੋਈ ਬਲੌਕ ਕਰ ਰਿਹਾ ਉਹਨਾਂ ਦੇ ਅਗੇਂਸਟ ਐਕਸ਼ਨ ਲਿਆ ਜਾਏ, ਬਟ ਐਟ ਦ ਸੇਮ ਟਾਈਮ ਉਹਨੂੰ ਬਿਲਕੁਲ, ਕਿਉਂਕਿ ਤੁਸੀਂ ਚਾਹੁੰਦੇ ਹੋ 4 ਦਿਨਾਂ ਦੇ ਵਿੱਚ ਜਸਟਿਸ ਹੋ ਜਾਏ, ਉਹ ਜਸਟਿਸ ਨਹੀਂ ਹੁੰਦਾ, ਆਪਣੇ ਆਪ ਵਿੱਚ ਆਪਣੀ ਦੂਜੀਆਂ ਪ੍ਰੋਬਲਮਸ ਲੈ ਕੇ ਆ ਜਾਂਦਾ। ਬਿਲਕੁਲ, ਪਰ ਇਹ ਸਾਰਾ ਕੁਝ ਤਾਂ ਕੈਪਟਨ ਅਮਰਿੰਦਰ ਸਿੰਘ ਵੀ ਉਵੇਂ ਜਿਵੇਂ ਕਰ ਰਹੇ ਸੀ। ਹਾਂ, ਪ੍ਰੀਸਾਈਜ਼ਲੀ ਉਹਨੂੰ ਪੁੱਛਿਆ ਨਹੀਂ ਨਾ ਲੋਕਾਂ ਨੇ, 4 ਸਾਲ 4.5 ਸਾਲ ਬਾਅਦ ਪੁੱਛਣਾ ਕਿਉਂ ਸ਼ੁਰੂ ਕੀਤਾ? 2 ਸਾਲ ਬਾਅਦ ਹੀ ਪਿੱਛੇ ਪੈ ਜਾਂਦੇ ਅਮਰਿੰਦਰ ਸਿੰਘ ਦੇ, ਤਾਂ ਉਹ ਸ਼ਾਇਦ ਕੁਝ ਕਰ ਲੈਂਦਾ। ਉਹ ਪ੍ਰੈਸ਼ਰ ਪਾਉਣਾ ਬਹੁਤ ਜ਼ਰੂਰੀ ਹੈਗਾ, ਇੰਟਰਨਲੀ ਪ੍ਰੈਸ਼ਰ ਪਾਉਣਾ ਵੀ ਜ਼ਰੂਰੀ ਸੀਗਾ, ਪਾਰਟੀ ਵਾਲਿਆਂ ਨੇ ਵੀ ਨਹੀਂ ਪਾਇਆ, ਉਹਦੇ ਮਿਨਿਸਟਰ ਜਿਹੜੇ ਹੋਰ ਸਾਰੇ ਇਕੱਠੇ ਹੋ ਗਏ, ਉਹਦੇ ਅਗੇਂਸਟ ਹੋ ਗਏ, ਹੁਣ ਤੱਕ ਕੀ ਕਰ ਰਹੇ ਸੀ, ਹੁਣ ਕਹਿੰਦੇ ਕੁਛ ਨਹੀਂ ਕੀਤਾ 4 ਸਾਲ, ਤੁਹਾਡੇ ਦੀ ਵੀ ਜ਼ਿੰਮੇਵਾਰੀ ਹੈਗੀ ਨਾ, ਤੁਸੀਂ ਕਿਉਂ ਨਹੀਂ ਕੁਛ ਕੀਤਾ? ਰੋਲਾ ਪਾਉਂਦੇ ਤੁਸੀਂ ਇਹ ਰਿਵੋਲਟ ਉਦੋਂ ਕਰਦੇ, ਹੁਣ ਕਿਉਂ ਕਰ ਰਹੇ ਹੋ ਤੁਸੀਂ ਰਿਵੋਲਟ? ਇਹ ਇਹ ਕਿਸੇ ਨੂੰ ਐਵੇਂ ਖਾਮ ਕਾ ਇੱਕ ਮਤਲਬ ਉਹ ਜਿਹੜਾ ਨਾ ਉਹ ਜਿਹੜਾ ਰੀਅਲ ਇਸ਼ੂ ਹੈਗਾ ਉਸਨੂੰ ਜਿਹੜਾ ਫੋਕਸ ਕਰਨਾ ਬਹੁਤ ਜ਼ਰੂਰੀ ਹੈਗਾ। ਇਹ ਪੁੱਛਿਆ ਜਾਣਾ, ਅਕਾਊਂਟੇਬਿਲਿਟੀ ਸਾਰੀ ਕਾਂਗਰਸ ਪਾਰਟੀ ਦੀ ਬਣਦੀ ਹੈਗੀ, ਇਕੱਲੇ ਅਮਰਿੰਦਰ ਸਿੰਘ ਦੀ ਨਹੀਂ ਬਣਦੀ, ਇਹਨਾਂ ਦੀ ਵੀ ਬਣਦੀ ਹੈਗੀ, ਜਿਹੜੇ ਚੀਫ ਮਿਨਿਸਟਰ ਇਹਨਾਂ ਦੀ ਵੀ ਅਕਾਊਂਟੇਬਿਲਿਟੀ ਬਣਦੀ। ਹਾਂ ਜੀ, ਇਹਨਾਂ ਨੇ ਸ਼ੋਰ ਪਾਉਣਾ ਸ਼ੁਰੂ ਕੀਤਾ ਇਸ ਵਾਸਤੇ ਵੀ, ਹੋ ਸਕਦਾ ਕਿਉਂਕਿ ਹੁਣ ਇਲੈਕਸ਼ਨ ਆ ਰਹੇ ਆ, 3 ਸਾਲ ਪਹਿਲੇ ਲਗਾ ਸੀ ਠੀਕ ਹੈ ਜੀ ਤੁਸੀਂ ਆਪਣੀਆਂ ਮਿਨਿਸਟਰੀਆਂ ਮਾਣੋ ਤੇ ਆਪਣੇ ਤੁਸੀਂ ਜਿਹੜਾ ਹੁੰਦਾ ਯੂਜੁਅਲ ਪਾਵਰ ਦਾ ਜਿਹੜਾ ਗੇਮ ਹੁੰਦੀ ਆ, ਪਾਵਰ ਦਾ ਨਸ਼ਾ ਹੁੰਦਾ ਉਹਦੇ ਸੀਗੇ ਜਾਂ ਕਿਆ ਸੀਗਾ। ਸੋ ਵਨ ਡਜ਼ਨਟ ਨੋ, ਆਈ ਡੋਂਟ ਵਰਕ ਔਨ ਪੋਲੀਟੀਸ਼ੀਅਨਸ, ਪਰ ਔਨ ਦਾ ਹੋਲ ਜਿਹੜੀ ਹੈਗੀ ਗੱਲ, ਮਤਲਬ ਇਹ ਇੱਕ ਇੱਕ ਸਿਸਟਮ ਜਿਹੜਾ ਹੈਗਾ ਉਹਦੇ 'ਚ ਸਾਰੇ ਹੀ ਸੀਗੇ। ਬਿਲਕੁਲ ਬਿਲਕੁਲ, ਤਾਂ ਫਿਰ ਜਵਾਬ ਤਾਂ ਲੋਕ ਮੰਗਣਗੇ ਕਿ ਜੇ ਸਿਸਟਮ ਦੇ ਵਿੱਚ ਸਾਰੇ ਉਦੋਂ ਕਿਉਂ ਨਹੀਂ ਬੋਲੇ। ਪਰ ਅੱਜ ਦੀ ਸਥਿਤੀ ਕਿੱਦਾਂ ਦੇਖਦੇ ਹੋ ਕਿ ਇਹ ਸਾਰੀ ਗੇਮ, ਕਿਉਂਕਿ ਦਿਨ ਬ ਦਿਨ ਹਰ ਰੋਜ਼ ਕੀ ਲੱਗਦਾ ਕਿ ਇਹ ਕਾਂਗਰਸ ਦੀ ਸਫਲਤਾ ਦੀ ਪੌੜੀ ਵੱਲ ਲੈ ਕੇ ਜਾਏਗੀ ਕਾਂਗਰਸ, ਜਾਂ ਕਿਤੇ ਇਹ ਨਾ ਹੋਵੇ ਕਿ ਇਨਰ ਡੈਮੋਕ੍ਰੇਸੀ ਜਿਹਨੂੰ ਆਪਾਂ ਕਹਿੰਦੇ ਹਾਂ ਪਾਰਟੀ ਦੇ ਅੰਦਰ, ਕਿ ਉਹ ਲੋਕਾਂ ਨੂੰ ਤਾਂ ਬਗਾਵਤ ਹੀ ਲੱਗਦੀ ਹੈ, ਤੇ ਜਦੋਂ ਇਹ ਬੋਲਦੇ ਬੋਲਦੇ ਕਿਤੇ ਇਹ ਨਾ ਹੋਵੇ ਕਹਿੰਦੇ ਲੋਕਾਂ ਦੇ ਪਾਰਟੀ ਦਾ ਭੱਠਾ ਨਾ ਬਿਠਾ ਕੇ ਬਹਿ ਜਾਣ, ਕਿ ਲਗਾਤਾਰ ਆਪਣੀ ਹੀ ਲੱਤ ਖਿੱਚਣਾ, ਵਿਰੋਧੀਆਂ ਨੂੰ ਮੌਕਾ ਹੀ ਨਹੀਂ ਮਿਲਦਾ ਬੋਲਣ ਦਾ, ਇਹ ਆਪ ਹੀ ਬੋਲ ਦਿੰਦੇ ਨੇ। ਕਰਤ ਰਹੇ ਜਾਂ ਤੁਹਾਡੇ ਸਾਹਮਣੇ, ਤੁਹਾਨੂੰ ਇਸ ਚੀਜ਼ ਦੀ ਜ਼ਿਆਦਾ ਮਿਲਣ ਦਾ ਪਤਾ ਹੋਣਾ, ਤੇ ਨੁਕਸਾਨ ਤਾਂ ਨੈਚੁਰਲੀ ਹੋ ਹੀ ਸਕਦਾ, ਪਾਰਟੀ ਲੋਕ ਇਹ ਵੀ ਦੇਖਣਗੇ ਨਾ ਭਾਈ, ਸਰਕਾਰ ਬਣਨ ਤੋਂ ਬਾਅਦ ਵੀ ਜੇ ਏਦਾਂ ਹੀ ਇੱਕ ਦੂਜੇ ਨਾਲ ਲੜਦੇ ਰਹਿਣਗੇ ਤੇ ਸਰਕਾਰ ਕੀ ਚਲਾਉਣਗੇ? ਸਰਕਾਰ ਚਲਾਉਣ ਵਾਸਤੇ ਸਾਰਿਆਂ ਨੂੰ ਇਕੱਠੇ ਮਿਲ ਕੇ ਕੰਮ ਕਰਨਾ ਪੈਣਾ, ਇੱਕ ਜਿਹੜਾ ਕੀ ਕਹਿੰਦੇ ਉਸਨੂੰ ਡਿਸਾਈਡ ਕਰਨਾ ਪੈਣਾ ਕਿ ਹਾਂਜੀ ਪਹਿਲੇ 6 ਹਫ਼ਤੇ ਜੇ ਕਰਾਂਗੇ, ਫਿਰ ਮਹੀਨੇ ਜੇ ਕਰਾਂਗੇ, 4 ਮਹੀਨੇ ਜੇ ਕਰਾਂਗੇ, ਜਿਵੇਂ 100 ਦਿਨ 200 ਦਿਨ ਦੇ ਕਰਕੇ ਪ੍ਰੋਗਰਾਮ ਬਣਾ ਕੇ ਉਹਦੇ 'ਚ ਕਹੋ ਤੁਸੀਂ ਆਹ ਏਜੰਡਾ ਹੈਗਾ ਸਾਡਾ ਜਿਹੜਾ ਪਿਛਲਾ ਹੋਇਆ ਸਾਡੇ ਕੋਲੋਂ ਨਹੀਂ ਹੋਇਆ, ਉਹਦੇ ਬਾਰੇ ਤੁਸੀਂ ਕੁਛ ਕਾਊਂਟ ਦਿਓ ਕਿ ਹਾਂਜੀ ਅਸੀਂ ਇੰਨਾ ਕੁਛ ਕਰ ਲਿਆ, ਇੰਨਾ ਸਾਡੇ ਕੋਲ ਨਹੀਂ ਹੋਇਆ, ਕਿਉਂਕਿ ਨਹੀਂ ਹੋਇਆ ਇਸ ਵਾਸਤੇ ਸਾਨੂੰ ਇੱਕ ਹੋਰ ਟਰਮ ਦਿੱਤੀ ਜਾਏ। ਹਰ ਪੋਲੀਟੀਕਲ ਪਾਰਟੀ ਕਰੇਗੀ, ਤੇ ਕੰਪੈਟੀਟਿਵ ਪੋਲੀਟਿਕਸ ਹੈ, ਸਿਰਫ ਇਕੱਲੇ ਨਹੀਂ ਬੈਠੇ, ਬਾਕੀ ਦੂਜੀ ਪਾਰਟੀਆਂ ਵਾਲੇ ਵੀ ਆਣਗੇ, ਅਕਾਲੀ ਵੀ ਆਣਗੇ, ਇਹਨਾਂ ਨੂੰ ਕਹਿਣਗੇ ਦੇਖੋ ਜੀ ਤੁਸੀਂ ਤਾਂ ਆਪਸ ਵਿੱਚ ਲੜੀ ਜਾ ਰਹੇ ਹੋ, ਉਹ ਲੋਕਾਂ ਕੋਲ ਵੀ ਜਾਣਗੇ, ਆਮ ਆਦਮੀ ਪਾਰਟੀ ਵੀ ਹੈਗੀ,
ਵੈਲ ਆਰਗੇਨਾਈਜ਼ ਤੇ ਉਹਨਾਂ ਨੂੰ ਸੋਚ ਕੇ ਸਮਝ ਕੇ ਲੋਕਾਂ ਨੂੰ ਤਿਆਰੀ ਕਰਨੀ ਪੈਣੀ ਹੈ, ਕਿਉਂਕਿ ਇਲੈਕਸ਼ਨ ਜਿਹੜੀ ਹੈਗੀ ਉਹਨੇ ਇੱਕ ਬੜੀ ਉਹ ਕੰਪਲੀਕੇਟਿਡ ਗੇਮ ਹੋ ਗਈ ਹੈ। ਆਮ ਜਿਹੜਾ ਇੰਡੀਆ ਦਾ ਮਤਦਾਤਾ ਹੈਗਾ, ਜਿਹੜਾ ਇਲੈਕਟੋਰੇਟ ਹੈਗਾ, ਜਿਹੜਾ ਵੋਟ ਪਾਉਣ ਜਾਂਦਾ ਹੈਗਾ, ਉਹ ਕਿਸੇ ਨਾਲੋਂ ਘੱਟ ਸਿਆਣਾ ਨਹੀਂ ਹੈਗਾ। ਭਾਵੇਂ ਕੋਈ ਮੁੱਖ ਮੰਤਰੀ ਹੋਵੇ, ਭਾਵੇਂ ਕੋਈ ਮਿਨਿਸਟਰ ਹੋਵੇ, ਭਾਵੇਂ ਕੋਈ ਨਵਜੋਤ ਸਿੱਧੂ, ਉਹ ਵੀ ਉਨੇ ਸਿਆਣੇ ਹੈਗੇ ਜਿਹੜੇ ਵੋਟ ਪਾਉਣ ਜਾਂਦੇ ਹੈਗੇ। ਉਹ ਭਾਵੇਂ ਰਿਮੋਟ ਪਿੰਡ 'ਚ ਰਹਿੰਦਾ ਹੋਵੇ, ਬੁੱਢਾ ਹੋਵੇ, ਅਨਪੜ੍ਹ ਹੋਵੇ, ਜਹਾਂ ਤੱਕ ਪੋਲੀਟਿਕਸ ਦੀ ਸਮਝ ਹੈਗੀ, ਇਹ ਇੰਟਰਨੈਸ਼ਨਲ ਲੈਵਲ ਦੇ ਸਟੱਡੀਜ਼ ਵੀ ਹੋਈਆਂ ਹੈਗੀਆਂ। ਇੰਡੀਆ ਦਾ ਜਿਹੜਾ ਡੈਮੋਕ੍ਰੇਟਿਕ ਇਲੈਕਟੋਰੇਟ ਹੈਗਾ ਉਹ ਕਾਫੀ ਇੰਟੈਲੀਜੈਂਟ ਹੈਗਾ ਤੇ ਕਾਫੀ ਸਮਝਦਾਰ ਹੈਗਾ, ਕਾਫੀ ਮਤਲਬ ਉਹ ਸੋਚ ਸਮਝ ਕੇ ਵੋਟ ਪਾਉਂਦਾ ਕਿ ਹਾਂ ਵੀ ਇਹਦਾ ਇਹ ਨੁਕਸਾਨ ਹੈ, ਉਹਦਾ ਉਹ ਨੁਕਸਾਨ ਹੈ, ਤੇ ਉਹਨਾਂ ਨੂੰ ਇਹ ਸਮਝਿਆ ਕਿ ਹਾਂ ਵੀ ਮੂਰਖ ਬਣਾ ਲਾਂਗੇ, ਇਹ ਕਰ ਲਾਂਗੇ, ਉਹ ਤਾਂ ਹੋਣਾ ਨੀਗਾ। ਸੋ ਨੈਚੁਰਲੀ ਤੁਹਾਨੂੰ ਇਸ਼ੂ ਲੈ ਕੇ ਜਾਣਾ ਪੈਣਾ, ਪ੍ਰੋਗਰਾਮ ਲੈ ਕੇ ਜਾਣੇ ਪੈਣੇ ਆ, ਇਮੇਜ ਵੀ ਲੈ ਕੇ ਜਾਣੀ ਪੈਣੀ ਹੈ, ਮੀਡੀਆ ਵੀ ਮੈਨੇਜ ਕਰਨਾ ਪੈਣਾ, ਫਿਰ ਉਸ ਤੋਂ ਬਾਅਦ ਤੁਸੀਂ ਕਨੈਕਟ ਵੀ ਕਰਨਾ ਪੈਣਾ ਲੋਕਾਂ ਦੇ ਨਾਲ, ਲੋਕਾਂ ਦੇ ਵਿੱਚੋਂ ਲੋਕਾਂ ਨੂੰ ਲੈ ਕੇ ਆਉਣਾ ਪੈਣਾ, ਰਿਪ੍ਰੈਜੈਂਟੇਸ਼ਨ ਦੇਣੀ ਪੈਣੀ ਹੈ। ਇਹੀ ਤਾਂ ਗੱਲ ਹੈ ਨਾ, ਜੇ ਤੁਸੀਂ ਆਮ ਆਦਮੀ ਦੀ ਗੱਲ ਕਰ ਰਹੇ ਹਾਂ, ਉਹ ਰਿਪ੍ਰੈਜੈਂਟੇਸ਼ਨ ਦੀ ਗੱਲ ਕਰ ਰਹੇ ਹਾਂ, ਹਾਂ ਵੀ ਰਾਜ ਜਿਹੜਾ ਹੈਗਾ ਉਹ ਡੈਮੋਕ੍ਰੇਸੀ 'ਚ ਲੋਕਾਂ ਦਾ ਹੁੰਦਾ ਹੈਗਾ, ਰਾਜਿਆਂ ਦਾ ਰਾਜ ਨਹੀਂ ਹੁੰਦਾ। ਜੇ ਰਾਜੇ ਲੋਕ ਬਣ ਕੇ ਰਾਜ ਕਰਦੇ ਆ, ਫਿਰ ਤਾਂ ਲੋਕੀ ਐਕਸੈਪਟ ਕਰ ਲੈਣਗੇ। ਜੇ ਰਾਜੇ ਲੋਕ ਰਾਜੇ ਬਣ ਕੇ ਰਾਜ ਕਰਨਾ ਸ਼ੁਰੂ ਕਰ ਦਿੰਦੇ ਆ, ਉਹਦੀ ਫਿਰ ਆਪਣੀਆਂ ਰਿਪਰਕਸ਼ਨ ਆਉਂਦੀ ਹੈਗੀ। ਇਸ ਵਾਸਤੇ ਜਿਹੜੀ ਹੈਗੀ ਉਹ ਲੋਕਾਂ ਦੇ ਵਿੱਚ ਤੁਸੀਂ ਵਿਚਰਨਾ ਬਹੁਤ ਚੰਗੀ ਗੱਲ ਹੈਗੀ। ਲੋਕਾਂ ਨੂੰ ਸਮਝਣਾ ਤਾਂ ਹੀ ਸਮਝੋਗੇ ਜੇ ਉੱਥੇ ਵਿਚਰੋਗੇ ਤਾਂ। ਤੁਸੀਂ ਆਪਣੇ ਮਹਿਲ ਵਿੱਚ ਬੈਠੋਗੇ, ਤੁਹਾਨੂੰ ਪਤਾ ਕੀ ਲੱਗਣਾ ਹੈਗਾ, ਠੀਕ ਹੈ ਜੀ, ਚਾਰ ਬੰਦੇ ਨੇ ਆ ਕੇ ਦੱਸਤਾ, ਕਦੀ ਸੁਖਵਿੰਦਰ ਸਿੰਘ ਨੇ ਆ ਕੇ ਦੱਸਤਾ, ਵੀ ਕਦੇ ਸੁਰਿੰਦਰ ਸਿੰਘ ਨੇ ਆ ਕੇ ਦੱਸਤਾ, ਉਹ ਆਪਣੇ ਹਿਸਾਬ ਨਾਲ ਦੱਸਣਗੇ। ਜਦੋਂ ਤੁਸੀਂ ਜਾਓਗੇ ਵਿਚਰੋਗੇ ਤਾਂ ਹੀ ਪਤਾ ਲੱਗੇਗਾ ਤੁਹਾਨੂੰ ਕੀ ਆ। ਲੋਕਾਂ ਦੇ ਨਾਲ ਬੈਠੋਗੇ, ਉਹਨਾਂ ਨੂੰ ਰਿਪ੍ਰੈਜੈਂਟੇਸ਼ਨ ਦਿਓਗੇ। ਡੈਮੋਕ੍ਰੇਸੀ ਦਾ ਮਤਲਬ ਤਾਂ ਇਹੀ ਹੁੰਦਾ ਨਾ, ਇੱਕ MLA ਉਸ ਕੌਮ ਦਾ ਹੈਗਾ, ਇੱਕ MLA ਦੂਜੇ ਕੌਮ ਦਾ ਹੈਗਾ, ਕੁਛ ਪਿੰਡੀ ਬੈਕਗ੍ਰਾਉਂਡ ਤੋਂ ਆਉਂਦੇ ਆ, ਕੁਛ ਆਪਣਾ ਖੇਤੀ ਬੈਕਗ੍ਰਾਉਂਡ ਤੋਂ ਆਉਂਦੇ ਆ, ਕੁਛ ਬਿਜ਼ਨਸਮੈਨ ਹੈਗੇ, ਕੋਈ ਇੰਡਸਟਰੀਲਿਸਟ ਹੈਗੇ। ਤੁਹਾਡੇ ਸਮਾਜ ਦੇ ਵਿੱਚ ਹਮੇਸ਼ਾ ਹੀ ਬੜੀ ਡਾਇਵਰਸਿਟੀ ਹੁੰਦੀ ਹੈ। ਇਹ ਨਹੀਂ ਕਿਹਾ ਜਾ ਸਕਦਾ ਪੰਜਾਬ ਸਿਰਫ ਉਹ ਸਿੱਖੀ ਸਿੱਖ ਸਿੱਖੀ ਬਹੁਤ ਜ਼ਰੂਰੀ ਹੈਗੀ, ਪਰ ਸਿੱਖੀ ਇੱਕ ਆਸਪੈਕਟ ਹੈਗਾ ਪੰਜਾਬ ਦੀ ਇਕੋਨਮੀ ਦਾ, ਪੰਜਾਬ ਦੀ ਸੁਸਾਇਟੀ ਦਾ, ਪੰਜਾਬ ਦੀ ਇਤਿਹਾਸ ਦਾ। ਉਹਦੀ ਬਾਕੀ ਹੋਰ ਤਬਕੇ ਹੈਗੇ, ਉਹਦੇ ਵਿੱਚ ਵੀ ਇੰਟਰਨਲੀ ਤੁਹਾਡੇ ਕਾਸਟ ਡਿਵੀਜ਼ਨਸ ਹੈਗੇ, ਤੁਹਾਡੀਆਂ ਹੋਰ ਸਬ ਕਮਿਊਨਿਟੀਜ਼ ਹੈਗੀਆਂ, ਉਹ ਸਾਰਾ ਕੁਝ ਮਿਲਾ ਕੇ ਸਾਰੇ ਨੂੰ ਇਕੱਠੇ ਲੈ ਕੇ ਚੱਲੋਗੇ ਤਾਂ ਹੀ ਇੱਕ ਰੀਜਨਲ ਪੋਲਿਟਿਕਸ ਇਸ ਤਰ੍ਹਾਂ ਦੀ ਆਏਗੀ ਜਿਹਦੇ ਨਾਲ ਪੰਜਾਬ ਵਿਕਾਸ ਕਰੇ। ਅਲਟੀਮੇਟਲੀ ਤਾਂ ਗੱਲ ਇਹੀ ਹੈਗੀ ਨਾ ਕਿ ਹਾਂ ਵੀ ਇਸ ਤਰ੍ਹਾਂ ਹੋਏ ਕਿ ਪੋਲੀਟੀਕਲ ਪ੍ਰੋਸੈਸ ਤੋਂ ਲੋਕਾਂ ਦੀਆਂ ਐਕਸਪੈਕਟੇਸ਼ਨ ਬਹੁਤ ਹੁੰਦੀਆਂ ਹੈਗੀਆਂ ਸਾਡੇ ਦੇਸ਼ ਦੇ ਵਿੱਚ, ਕਿਉਂਕਿ ਪੋਲੀਟੀਕਲ ਪ੍ਰੋਸੈਸ ਦੇ ਥਰੂ ਹੀ ਡਿਵੈਲਪਮੈਂਟ ਹੁੰਦੀ ਆ, ਪੋਲੀਟੀਕਲ ਪ੍ਰੋਸੈਸ ਦੇ ਥਰੂ ਹੀ ਗਵਰਨੈਂਸ ਚੱਲਦੀ ਆ, ਪੋਲੀਟੀਕਲ ਪ੍ਰੋਸੈਸ ਦੇ ਥਰੂ ਹੀ ਬਾਕੀ ਸਾਰੇ ਇਨੀਸ਼ੀਏਟਿਵ, ਕਿਉਂਕਿ ਸਰਕਾਰ ਦੇ ਕੋਲ ਇੰਡੀਆ 'ਚ ਪਾਵਰ ਬਹੁਤ ਹੈਗੀ। ਇਸ ਵਾਸਤੇ ਪੋਲੀਟਿਕਸ ਦੇ ਵਿੱਚ ਲੋਕਾਂ ਦਾ ਸਟੇਕਸ ਬਹੁਤ ਹੈਗੀ। ਪਰ ਇਹਦੇ ਵਿੱਚ ਜੋਧਕਾ ਸਾਹਿਬ, ਜਦੋਂ ਇਲੈਕਸ਼ਨ ਚਲੋ ਨੇੜੇ ਆਉਂਦੀਆਂ ਜਾਂ ਇਲੈਕਸ਼ਨ ਨਾ ਵੀ ਹੋਣ, ਇਹਨਾਂ ਸਮਿਆਂ ਦੌਰਾਨ ਵੀ ਇੱਕ ਚਰਚਾ ਰਹਿੰਦੀ, ਇੱਕ ਤਾਂ ਹਿੰਦੂਇਜ਼ਮ ਤੇ ਦੂਜਾ ਇਹ ਕਿ SC ਕਾਸਟ ਦਾ ਪੱਤਾ ਜਾਂ ਕਿਸੇ ਵੀ ਜਿਵੇਂ ਬੇਅਦਬੀ ਵਾਲਾ ਮਸਲਾ ਹੋ ਗਿਆ, ਜਦੋਂ ਇਹਦੇ ਉੱਤੇ ਤੁਸੀਂ ਲਗਾਤਾਰ ਸਿਆਸਤ ਆਪਣੀ ਕਰਦੇ ਜਾਓ ਤਾਂ ਇਹ ਲੱਗਦਾ ਨਹੀਂ ਕਿ ਇਹ ਆਮ ਲੋਕਾਂ ਦੇ ਹਿੱਤ ਵਿੱਚ ਨਹੀਂ ਹੁੰਦੀ, ਇਹ ਇੱਕ ਨੁਕਸਾਨਦਾਇਕ ਹੈ, ਕਹਿ ਲਓ ਕਿ ਇੱਕ ਖਤਰਨਾਕ ਵੀ ਹੋ ਸਕਦੀ ਹੈ ਕਿ ਜਦੋਂ ਉਹਨਾਂ ਦੀ ਉਹ ਭਾਵਨਾ ਪੂਰੀ ਨਹੀਂ ਹੁੰਦੀ, ਜਿਵੇਂ ਲਾ ਲਓ ਬੇਅਦਬੀ ਵਾਲਾ ਮਸਲਾ ਜਿਹਦੇ ਵਿੱਚ ਇਨਸਾਫ਼ ਨਹੀਂ ਮਿਲਦਾ, ਇੱਕ ਪਾਸੇ ਸਿਆਸਤਦਾਨ ਕਹੇ ਕਿ ਅਸੀਂ ਇਨਸਾਫ਼ ਦੇਣਾ ਤੇ ਸਜ਼ਾਵਾਂ ਦਵਾ ਕੇ ਰਹਿਣੀ ਹੈ, ਤੇ ਦੂਜੇ ਪਾਸੇ ਉਸ ਸਮੇਂ ਦੌਰਾਨ ਜੇ ਨਾ ਮਿਲੇ ਤਾਂ ਲੋਕ ਜਿਹੜੇ ਨੇ ਉਹ ਹਤਾਸ਼ ਹੋਣਗੇ ਤੇ ਉਹਦਾ ਸਿੱਟਾ ਥੋੜਾ ਗੰਭੀਰ ਵੀ ਹੋ ਸਕਦਾ ਕਿ ਤੁਸੀਂ ਕੀਤਾ ਨਹੀਂ, ਫਿਰ ਉਹ ਆਪਣੇ ਤਰੀਕੇ ਨਾਲ ਇਨਸਾਫ਼ ਕਰਨਗੇ। ਬਿਲਕੁਲ ਸਹੀ ਗੱਲ ਹੈ ਤੁਹਾਡੀ। ਇਸ ਵਾਸਤੇ ਜ਼ਰੂਰੀ ਹੈਗਾ ਕਿ ਇਹਨਾਂ ਇਸ਼ੂਜ਼ ਨੂੰ ਵੀ ਰੀਅਲ ਇਸ਼ੂਜ਼ ਮੰਨਿਆ ਜਾਵੇ। ਡਰੱਗਸ ਦਾ ਇਸ਼ੂ ਆ ਉਹ ਰੀਅਲ ਇਸ਼ੂ ਹੈਗਾ, ਖੇਤੀਬਾੜੀ ਦਾ ਇਸ਼ੂ ਆ ਰੀਅਲ ਇਸ਼ੂ ਹੈਗਾ, ਜਾਤ ਪਾਤ ਦਾ ਇਸ਼ੂ, ਇਨਇਕੁਆਲਿਟੀ ਸਾਡੇ ਰੀਅਲ ਇਸ਼ੂ ਹੈਗਾ। ਹਾਲਾਂਕਿ ਪੰਜਾਬ ਦੇ ਵਿੱਚ ਬਹੁਤ ਹੀ ਜ਼ਿਆਦਾ ਅਨਟੱਚਬਿਲਿਟੀ ਵਾਲਾ ਦਿਖਾਈ ਨਹੀਂ ਦਿੰਦਾ, ਪਰ ਗੈਰ ਬਰਾਬਰੀ ਬਹੁਤ ਹੈਗੀ। ਰਿਪ੍ਰੈਜੈਂਟੇਸ਼ਨ ਜਿਵੇਂ ਗੱਲ ਕਰ ਰਹੇ ਸੀ ਕਿ ਕਿਉਂ ਨਹੀਂ ਤੁਹਾਡੇ ਚੀਫ ਮਿਨਿਸਟਰ ਜਿਹੜੇ ਆ ਉਹ ਬਾਕੀ ਕੌਮਾਂ ਤੋਂ ਆਉਂਦੇ, ਕੋਈ ਜੱਟ ਸਿੱਖ ਹੈਗਾ ਪੰਜਾਬ ਦੇ ਵਿੱਚ, ਉਹਨਾਂ ਦੀ ਆਬਾਦੀ ਸ਼ਾਇਦ ਐਜ਼ ਏ ਸਿੰਗਲ ਕਮਿਊਨਿਟੀ ਸਭ ਤੋਂ ਜ਼ਿਆਦਾ ਹੈਗੀ, ਪਰ ਇਹਦਾ ਇਹ ਮਤਲਬ ਨਹੀਂ ਕਿ ਬਾਕੀ ਕੌਮਾਂ ਨਹੀਂ ਹੈਗੀਆਂ। ਸਾਰੇ ਦੇਖਦੇ ਆ ਲੋਕੀ ਹਾਂ ਵੀ ਸਾਡਾ ਬੰਦਾ ਕੌਣ ਬੈਠਾ ਹੈਗਾ, ਉਹਦਾ ਇਹ ਹੁੰਦਾ ਕਿ ਹਾਂ ਜੀ ਮੈਂ ਜਾਣਾ ਸੁਖਵਿੰਦਰ ਸਿੰਘ ਨੂੰ, ਮੇਰਾ ਕੋਈ ਕੰਮ ਹੈਗਾ, ਮੈਂ ਕਿਤੇ ਕਿਤੇ ਫਸ ਗਿਆ, ਮੇਰੇ ਨਿਆਣੇ ਨੂੰ ਕੋਈ ਉਹ ਕਿਸੇ ਤੰਗ ਕਰ ਰਿਹਾ, ਕਿਹਨੂੰ ਜਾ ਕੇ ਕੰਟੈਕਟ ਕਰੋਗੇ? ਤੁਹਾਡੇ ਨੈਟਵਰਕ ਚਾਹੀਦਾ ਤੁਹਾਨੂੰ ਸਮਾਜ 'ਚ ਰਹਿਣ ਵਾਸਤੇ, ਬਹੁਤ ਬੜੀਆਂ ਪ੍ਰੋਬਲਮ ਹੈਗੀ ਆ, ਸਾਡੀ ਮੋਬਾਈਲ ਸੁਸਾਇਟੀ ਹੈਗੀ, ਉਹ ਨੈਚੁਰਲੀ ਹਰ ਕੋਈ ਚਾਹੁੰਦਾ ਕਿ ਮੇਰੇ ਬੰਦੇ ਵੀ ਹੋਣ ਉੱਥੇ, ਮੇਰੀ ਜਾਣ ਪਛਾਣ ਵਾਲਾ ਵੀ ਹੋਏਗਾ। ਸੋ ਸਾਡਾ ਜਿਵੇਂ ਸਮਾਜ ਇਨਵੋਲਵ ਹੋ ਰਿਹਾ, ਪੋਲੀਟਿਕਸ ਸ਼ੁੱਡ ਰਿਫਲੈਕਟ ਹੈ, ਅਤੇ ਉਹੀ ਰਿਫਲੈਕਟ ਕਰ ਰਹੀ ਹੈ। ਅੱਜ ਇੰਡੀਅਨ ਲੈਵਲ 'ਤੇ, ਨੈਸ਼ਨਲ ਲੈਵਲ 'ਤੇ, ਜਾਂ ਦਿੱਲੀ ਦੀ ਗੱਲ ਕਰ ਰਹੇ ਹੋ ਤੁਸੀਂ, ਆਮ ਆਦਮੀ ਦੀ ਗੱਲ ਹੋ ਰਹੀ ਆ, ਉਹ ਇਸੇ ਕਰਕੇ ਹੋ ਰਹੀ ਆ ਕਿ ਲੋਕਾਂ ਨੂੰ, ਪੋਲੀਟੀਸ਼ੀਅਨ ਨੂੰ ਪਤਾ ਲੱਗ ਰਿਹਾ ਕਿ ਸਮਾਜ ਜਿਹੜਾ ਤੁਹਾਨੂੰ ਢਾਂਚਾ ਬਦਲ ਰਿਹਾ, ਲੋਕਾਂ ਦੇ ਵਿੱਚ ਅਸਰਸ਼ਨ ਵੱਧ ਰਹੀ ਹੈਗੀ। ਠੀਕ ਹੈ, ਕਿਸੇ ਲੈਵਲ 'ਤੇ ਕਮਿਊਨਲ ਆਈਡੀਓਲੋਜੀਜ਼ ਚੱਲ ਰਹੀਆਂ, ਅਸੀਂ ਦੇਖ ਰਹੇ ਹਾਂ ਨੈਸ਼ਨਲ ਲੈਵਲ 'ਤੇ ਹਿੰਦੁੱਤਵਾ ਕਾਫੀ ਹਾਵੀ ਹੈਗਾ, ਪਰ ਉਹ ਵੀ ਕਿਸੇ ਨਾ ਕਿਸੇ ਪਾਸੇ ਉਹ ਰਿਫਲੈਕਟ ਕਰਦਾ ਲੋਕਾਂ ਦੀ ਜਿਹੜੀ ਆਲਰੇਡੀ ਐਗਜ਼ਿਸਟਿੰਗ ਡਿਵੀਜ਼ਨ
ਉਹਨਾਂ ਨੂੰ ਅਪੀਲ ਕਰਨਾ ਸ਼ੁਰੂ ਕਰਤਾ ਤਾਂ ਉਹ ਇੱਕ ਇੱਕ ਇਸਨੂੰ ਇੱਕ ਸਮਾਜਿਕ ਅਤੇ ਇਤਿਹਾਸਕ ਕੰਟੈਕਸਟ ਦੇ ਵਿੱਚ ਦੇਖਣਾ ਬੜਾ ਜ਼ਰੂਰੀ ਹੈ। ਮੈਂ ਜੇ ਆਮ ਆਦਮੀ ਪਾਰਟੀ ਤੇ ਆਵਾਂ, ਕੇਜਰੀਵਾਲ ਸਾਹਿਬ ਜਿਹੜੇ ਕਹਿੰਦੇ ਸੀ ਬਦਲਾਅ ਦੀ ਸਿਆਸਤ, ਅਸੀਂ ਆਮ ਲੋਕਾਂ ਦੇ ਵਿੱਚੋਂ ਨਿਕਲ ਕੇ ਆਮ ਲੋਕਾਂ ਦੀ ਗੱਲ, ਜਿਹੜੇ ਸਿੱਖਿਆ ਦੇ ਮਿਆਰ ਦੀ ਗੱਲ ਕਰਦੇ ਸੀ, ਮੈਡੀਕਲ ਖੇਤਰ ਦੀ ਗੱਲ ਕਰਦੇ ਸੀ, ਦਿੱਲੀ ਦੇ ਵਿਕਾਸ ਦੀ ਗੱਲ ਕਰਦੇ ਸੀ, ਇਹ ਸਾਰਿਆਂ ਦੇ ਵਿੱਚ ਜਦੋਂ ਗਰੰਟੀਆਂ ਦਿੰਦੇ ਨੇ, ਜਦੋਂ ਮਤਲਬ ਕਿ ਜ਼ਰੂਰੀ ਹੋ ਜਾਂਦਾ ਉਹਨਾਂ ਦੇ ਲਈ ਕਿ ਜਿਹੜੇ ਧਾਮ ਤੇ ਜਾਣ ਉੱਥੇ ਐਲਾਨ ਕਰ ਦਿੰਦੇ ਨੇ, ਜਿੱਥੇ ਵੀ ਜਾਂਦੇ ਨੇ ਉੱਥੇ ਦੇਖਦੇ ਨੇ ਕਿ ਕਿਹੜੀ ਮੰਦਿਰ ਨੂੰ ਲੋਕ ਜ਼ਿਆਦਾ ਜਾਂਦੇ ਨੇ, ਕਿਹੜੇ ਮਸੀਤ ਨੂੰ ਜ਼ਿਆਦਾ ਜਾਂਦੇ ਨੇ, ਜਾਂ ਕਿਹੜੇ ਗੁਰੂ ਘਰ ਜ਼ਿਆਦਾ ਜਾਂਦੇ ਨੇ, ਇਸ ਤਰ੍ਹਾਂ ਦੇ ਐਲਾਨ ਕਰਦੇ ਰਹਿਣਾ ਕਿ ਅਸੀਂ ਫ੍ਰੀ ਯਾਤਰਾ ਉੱਧਰ ਲੈ ਜਾਂਗੇ, ਫ੍ਰੀ ਇੱਧਰ ਲੈ ਜਾਂਗੇ, ਲੋਕਾਂ ਨੂੰ ਲਗਾਤਾਰ ਮਤਲਬ ਕਿ ਲੁਭਾਉਣੇ ਤਰੀਕੇ। ਫਿਰ ਤਾਂ ਗੱਲ ਉਹੀ ਆ ਗਈ ਨਾ, ਜਿਹੜੇ ਸਿਸਟਮ ਦਾ ਤੁਸੀਂ ਵਿਰੋਧ ਕਰਦੇ ਸਿਆਸਤ ਦੇ ਵਿੱਚ ਆਏ, ਤੁਸੀਂ ਉਸੇ ਸਿਸਟਮ ਦੇ ਵਿੱਚ ਲੁਪਤ ਹੋ ਰਹੇ ਹੋ। ਮੈਨੂੰ ਇਹ ਮਾੜੀ ਗੱਲ ਨਹੀਂ ਲੱਗਦੀ। ਇਹ ਕਰੋ ਕਿ ਤੁਸੀਂ ਇੱਕ ਦੂਜੇ ਨੂੰ ਲੜਾਓ ਕਿ ਹਾਂ ਵੀ ਮੈਂ ਤਾਂ ਸਿੱਖ ਹੈਗਾ ਤੇ ਹਿੰਦੂਆਂ ਦਾ ਸਿੱਖਾਂ ਦਾ ਆਪਣੇ ਝਗੜਾ ਹੈਗਾ, ਤੁਸੀਂ ਮੈਨੂੰ ਵੋਟ ਪਾਓ ਕਿਉਂਕਿ ਮੈਂ ਸਿੱਖ ਹੈਗਾ, ਉਸ ਤਰ੍ਹਾਂ ਦਾ ਜਿਹੜਾ ਪੋਲਰਾਈਜੇਸ਼ਨ ਨਾਲੋਂ ਇਹ ਕਿਤੇ ਜ਼ਿਆਦਾ ਚੰਗੀ ਗੱਲ ਹੈ, ਕਿਉਂਕਿ ਇਹ ਲੋਕਾਂ ਦੀਆਂ ਲੋੜਾਂ ਹੈਣਗੀਆਂ। ਲੋਕੀ ਫ੍ਰੀ ਇਲੈਕਟ੍ਰਿਸਿਟੀ ਮੰਗ ਰਹੇ ਹੈਗੇ, ਉਹਨਾਂ ਨੂੰ ਪੀਣ ਦਾ ਪਾਣੀ ਠੀਕ ਨਹੀਂ ਮਿਲ ਰਿਹਾ, ਉਹ ਐਟਲੀਸਟ ਮੁੱਦੇ ਤਾਂ ਬਣ ਰਹੇ ਨੇ ਇਸ ਪ੍ਰੋਸੈਸ ਦੇ ਵਿੱਚ। ਇੱਕ ਵਾਰੀ ਉਹ ਪ੍ਰੋਮਿਸ ਕਰਨਗੇ, ਉਸ ਤੋਂ ਬਾਅਦ ਫਿਰ ਉਹਨਾਂ ਦੇ ਜਾ ਕੇ ਗੱਲ ਤਾਂ ਕਰਨਗੇ, ਹਾਂਜੀ ਤੁਸੀਂ ਕਿਹਾ ਸੀਗਾ ਕਿ ਸਾਨੂੰ ਬਿਜਲੀ ਮਿਲੇਗੀ ਫ੍ਰੀ ਤੇ ਇੱਥੇ ਪਾਣੀ ਫ੍ਰੀ ਹੋ ਜਾਏਗਾ ਤੇ ਖੇਤੀ ਦਾ ਜਿਹੜਾ ਸਾਨੂੰ ਉਹ ਕੰਪਨਸੇਸ਼ਨ ਮਿਲੇਗਾ। ਤੇ ਇਹ ਜਿਹੜੀ ਪੋਲੀਟਿਕਸ ਹੈਗੀ, ਇਹ ਪੋਪੂਲਿਸਟ ਹੁੰਦੀ ਹੈਗੀ, ਪੋਲੀਟਿਕਸ ਦੀਆਂ ਪ੍ਰੋਬਲਮਸ ਤੇ ਹੈਗੀਆਂ, ਬਟ ਇਟ ਇਜ਼ ਸਟਿਲ ਰਾਈਟ ਕਾਇੰਡ ਆਫ ਪੋਲੀਟਿਕਸ। ਪੋਲੀਟਿਕਸ ਦਾ ਮਤਲਬ ਲੋਕਾਂ ਦੇ ਇਸ਼ੂਜ਼ ਲੈ ਕੇ ਆਓਗੇ, ਉਹ ਦੇਖਦੇ ਆ ਕੀ ਅਪੀਲ ਕਰੇਗਾ, ਹਾਂਜੀ ਇਸ ਇਲਾਕੇ ਦੇ ਵਿੱਚ ਜਿਹੜਾ ਹੈਗਾ ਇੱਥੇ ਪ੍ਰੋਬਲਮ ਜਿਹੜੀ ਆ ਪਾਣੀ ਦੀ ਘੱਟ ਹੈਗੀ, ਪਰ ਇੱਥੇ ਲੋਕਾਂ ਨੂੰ ਬਿਜਲੀ ਨਹੀਂ ਮਿਲਦੀ, ਜਾਂ ਇੱਥੇ ਹੈਲਥ ਕੇਅਰ ਨਹੀਂ ਹੈਗੀ। ਕਹਿਣਗੇ ਆ ਗਏ ਅਸੀਂ ਕੋਸ਼ਿਸ਼ ਕਰਾਂਗੇ ਇੱਥੇ ਹਸਪਤਾਲ ਖੋਲਿਆ ਜਾਏ, ਉਹ ਕਹਿੰਦੇ ਅਸੀਂ ਕਰਾਂਗੇ, ਬਿਲਕੁਲ ਪ੍ਰੋਮਿਸ ਕਰਦੇ ਆ, ਬਟ ਦੈਟਸ ਵਾਟ ਪੀਪਲ ਨੀਡ। ਇਹੀ ਆਸ ਹੈ ਲੋਕਾਂ ਦੀ, ਪੋਲੀਟੀਸ਼ੀਅਨਸ ਕੋਲੋਂ, ਕਿ ਉਹਨਾਂ ਦੀਆਂ ਜਿਹੜੀਆਂ ਐਸਪੀਰੇਸ਼ਨ ਜਿਹੜੀਆਂ ਆਪਣੇ ਲੈਵਲ 'ਤੇ ਉਹ ਆਪਣੇ ਰਿਸੋਰਸਿਸ ਦੇ ਨਾਲ ਨਹੀਂ ਫੁਲਫਿਲ ਕਰ ਪਾ ਰਹੇ, ਉਹ ਸਟੇਟ ਕਰੇ। ਤੇ ਉਹ ਆਈ ਥਿੰਕ ਦੈਟਸ ਅ ਬੈਟਰ ਆਈਡੀਆ। ਉਸ ਤਰ੍ਹਾਂ ਦੇ ਅਰਾਊਂਡ ਜਿਵੇਂ ਕੰਪੈਟੀਟਿਵ ਪੋਲੀਟਿਕਸ ਹੁੰਦੀ ਹੈ, ਕਿ ਕਾਂਗਰਸ ਕਹਿੰਦੀ ਹੈ ਜੀ ਤੁਸੀਂ 200 ਵਾਟ ਦਿਓਗੇ, 200 ਕੀ ਕਹਿੰਦੇ ਯੂਨਿਟ ਦਿਓਗੇ, ਅਸੀਂ 300 ਯੂਨਿਟ ਦਿਆਂਗੇ। ਚੰਗੀ ਗੱਲ ਹੈ ਜੀ, ਦਿਓ ਤੁਸੀਂ 300 ਯੂਨਿਟ। ਉਹ ਕੰਪੀਟੀਸ਼ਨ ਇਸ ਕਿਧਰੇ ਜ਼ਿਆਦਾ ਚੰਗਾ ਕਿ ਉਹ ਕਹੇਗਾ ਜੀ ਮੈਂ ਤਾਂ ਸਿੱਖਾਂ ਦੇ ਨਾਲ ਹਾਂ ਅਤੇ ਉਹ ਕਹੇ ਮੈਂ ਹਿੰਦੂਆਂ ਦੇ ਨਾਲ ਹਾਂ, ਅਤੇ ਉਹ ਫਿਰ ਦੋਨੋਂ ਹੀ ਆਪਸ 'ਚ ਲੜਾਈ ਕਰਨ, ਅਤੇ ਫਿਰ ਉੱਥੋਂ ਤੁਸੀਂ ਆਪਣੇ ਵੋਟ ਪਾਉਣ ਦੀ ਕੋਸ਼ਿਸ਼ ਕਰੋ, ਜਾਂ ਕਾਸਟ ਦੇ ਇਸ਼ੂ 'ਤੇ ਤੁਸੀਂ ਪੋਲਰਾਈਜ਼ ਕਰ ਲਓ, ਇੱਕ ਸਾਈਡ 'ਤੇ ਸਾਰੇ SC ਹੋ ਜਾਣ ਜੀ, ਇੱਕ ਸਾਈਡ 'ਤੇ ਸਾਰੇ ਜੱਟ ਹੋ ਜਾਣ ਜੀ, ਇੱਕ ਸਾਈਡ 'ਤੇ ਸਾਰੇ ਬਾਕੀ ਕੌਮਾਂ ਹੋ ਜਾਣ, ਉਹਨਾਂ ਨੂੰ ਲੜਾਓ। ਉਹ ਰਾਜਨੀਤੀ ਬੜੀ ਖਤਰਨਾਕ ਹੈਗੀ, ਪਰ ਇਹਦਾ ਇਹ ਨਹੀਂ ਮਤਲਬ ਕਿ ਉਹਨਾਂ ਨੂੰ ਰਿਪ੍ਰੈਜੈਂਟੇਸ਼ਨ ਨਹੀਂ ਦਿਓਗੀ। SC ਦੀ ਸਾਡੇ ਰਿਪ੍ਰੈਜੈਂਟੇਸ਼ਨ ਕੌਨਸਟੀਟਿਊਸ਼ਨਲੀ ਹੈਗੀ, ਉਹਨਾਂ ਦੀ ਰਿਪ੍ਰੈਜੈਂਟੇਸ਼ਨ ਸੀਗੀ ਪਹਿਲੇ, ਹੁਣ ਉਹਨਾਂ ਦੇ ਵਿੱਚ ਆਪਣੀ ਜਾਗ੍ਰਿਤੀ ਵੀ ਆ ਰਹੀ ਹੈ, ਉਹਨਾਂ ਦੀ ਆਪਣੀ ਜਿਹੜੀ ਜ਼ਬਾਨ ਖੁੱਲ ਰਹੀ ਹੈ, ਵਾਇਸ ਹੈ ਉਹਦੀ, ਉਹ ਇੱਕ ਕਿਸੇ ਨਾ ਕਿਸੇ ਲੈਵਲ 'ਤੇ ਅਸਰਸ਼ਨ ਦੇ ਵਿੱਚ ਉਹਨਾਂ ਦੀ ਐਸਪੀਰੇਸ਼ਨ ਉਸ ਹਿਸਾਬ ਨਾਲ ਵੱਧ ਰਹੀ ਹੈ। ਪਹਿਲੇ ਤਾਂ ਠੀਕ ਹੈ ਜੀ ਵੱਡੇ ਚੌਧਰੀ ਦੇ ਨਾਲ ਬਹਿ ਕੇ, ਚਲੋ ਜੀ ਇਹੀ ਸਾਡਾ ਕੰਮ ਕਰਾ ਦੇਗਾ, ਹੁਣ ਉਹ ਕਹਿੰਦੇ ਮੈਂ ਖੁਦ ਪੁੱਛੂਗਾ, ਮੈਨੂੰ ਪਤਾ ਹੈਗਾ ਮੇਰੀ ਪ੍ਰੋਬਲਮ ਕੀ ਹੈਗੀ। ਜਿਹੜੀ ਨਵੀਂ ਜਨਰੇਸ਼ਨ ਹੈਗੀ, ਉਹ ਉਸ ਤਰ੍ਹਾਂ ਦੀ ਉਹਨਾਂ ਦੀ ਅਟੈਚਮੈਂਟ ਨਹੀਂ ਹੈਗੀ ਪਿੰਡਾਂ ਦੇ ਵਿੱਚ, ਪਹਿਲੇ ਜਿਹੜੀ ਹੁੰਦੀ ਸੀ ਡਿਪੈਂਡੈਂਸ ਉਹ ਖਤਮ ਹੋ ਗਈ ਹੈ। ਉਹ ਜਿਹੜੀਆਂ ਗੱਲਾਂ ਹੈਗੀਆਂ ਉਹ ਨਿਕਲ ਕੇ ਆਉਣਗੀਆਂ, ਤੇ ਉਹ ਕੋਈ ਮਾੜੀ ਗੱਲ ਨਹੀਂ ਹੈਗੀ। ਇਸੇ ਕਰਕੇ ਹੁਣ ਪੰਜਾਬ ਦੀ ਪੋਲੀਟਿਕਸ ਦੇ ਵਿੱਚ ਚਰਨਿੰਗ ਹੋ ਰਹੀ ਹੈ। ਪਹਿਲੇ ਖੇਤੀਬਾੜੀ ਦਾ ਇੱਕ ਦਬੋ ਦਬਾ ਸੀਗਾ, ਹੁਣ ਜਿਹੜੇ ਲੋਕ ਐਕਚੁਲੀ ਖੇਤੀ ਤੇ ਐਕਸਕਲੂਸਿਵਲੀ ਡਿਪੈਂਡ ਕਰਦੇ ਆ, ਜਿਹੜੇ ਫੁੱਲ ਟਾਈਮ ਖੇਤੀ ਵਾਲੇ ਆ, ਉਹਨਾਂ ਦਾ ਨੰਬਰ ਵੀ ਘੱਟ ਗਿਆ ਹੈਗਾ। ਇਸ ਵਾਸਤੇ ਸਰਕਾਰ ਨੂੰ ਲੱਗਦਾ ਕਿ ਹਾਂ ਜੀ ਇਹਨਾਂ ਸੰਭਾਲ ਲਾਂਗੇ ਅਸੀਂ, 25-30% ਹੀ ਬੱਚੇ ਆ, 40% ਬੱਚੇ ਹੋਣਗੇ ਮੈਕਸੀਮਮ, ਤੇ ਬਾਕੀ ਜਿਹੜੀ ਦੁਨੀਆ ਹੈਗਾ ਉਹਨਾਂ ਨੂੰ ਤੁਸੀਂ ਦੇਖੋ, ਜਾਂ ਤੁਸੀਂ ਆਪਣਾ ਏਜੰਡਾ ਕਾਰਪੋਰੇਟ ਏਜੰਡਾ ਲੈ ਕੇ ਆਓ। ਤੋ ਇੱਕ ਸਮਾਜ ਦਾ ਜਿਹੜਾ ਗਰਾਊਂਡ ਲੈਵਲ ਤੇ ਚੇਂਜ ਹੋ ਰਿਹਾ ਹੁੰਦਾ, ਪੋਲੀਟੀਕਲ ਪ੍ਰੋਸੈਸ ਉਸਨੂੰ ਹੀ ਕੋਸ਼ਿਸ਼ ਕਰਦਾ ਰਿਸਪੋਂਡ ਕਰਨ ਦੀ, ਜਾਂ ਉਸ ਤੋਂ ਸਮਝ ਕੇ ਫਿਰ ਆਪਣਾ ਕਿਸ ਨੂੰ ਪ੍ਰਮੋਟ ਕਰਨਾ, ਕਿੱਦਾਂ ਦੇ ਇੰਟਰਸਟ ਪ੍ਰਮੋਟ ਕਰਨੇ ਆ। ਫਿਰ ਲੋਕੀ ਰੈਜ਼ਿਸਟ ਵੀ ਕਰਦੇ ਹੈਗੇ, ਫਾਰਮਰਸ ਬੈਠੇ ਹੈਗੇ, ਕਿਸਾਨ ਸਾਰੇ ਇਕੱਠੇ ਹੋ ਕੇ ਬੈਠੇ ਆ, ਦੇ ਆਰ ਮੇਡ ਏ ਪੁਆਇੰਟ ਆਲਰੇਡੀ ਗਲੋਬਲੀ, ਕਿੰਨੇ ਸਕਸੈਸ ਹੋਏ ਨਹੀਂ ਸਕਸੈਸ ਹੋ ਦੂਜੀ ਗੱਲ ਹੈਗੀ, ਪਰ ਆਹੀ ਆ ਪੋਲੀਟੀਕਲ ਪ੍ਰੋਸੈਸ ਦੇ ਵਿੱਚ ਜਿਹੜਾ ਹੁੰਦਾ ਨਾ ਕਿ ਹਾਂ ਨਹੀਂ ਜੀ ਅਸੀਂ ਹੈਗੇ ਆ ਜੇ, ਸਾਨੂੰ ਭੁੱਲ ਨਹੀਂ ਸਕਦੇ ਤੁਸੀਂ, ਇਹ ਉਹਨਾਂ ਨੇ ਪ੍ਰੂਵ ਕਰਤਾ। ਬਿਲਕੁਲ, ਆਮ ਆਦਮੀ ਪਾਰਟੀ ਦੇ ਜਿਹੜੇ ਵਾਅਦੇ ਨੇ ਜਾਂ ਗਰੰਟੀਆਂ ਨੇ, ਉਹਨਾਂ ਨੂੰ ਉਹਨਾਂ ਦਾ ਗਰਾਊਂਡ ਲੈਵਲ ਪੰਜਾਬ ਦੇ ਵਿੱਚ ਕਿੱਦਾਂ ਦੇਖਦੇ ਹੋ ਕੀ? ਕਿਉਂਕਿ ਗੱਲ ਤਾਂ ਫਿਰ ਰੈਵਨਿਊ ਤੇ ਆ ਜਾਣੀ ਹੈ। ਜਿਹੜੇ ਇੱਧਰ ਕਹਿੰਦੇ ਨੇ ਕਿ ਖਜ਼ਾਨਾ ਖਾਲੀ ਹੈ, ਇਹ ਕਿੱਦਾਂ ਭਰ ਲੈਣਗੇ ਆ ਕੇ? ਇਹਨਾਂ ਨੂੰ ਤਾਂ ਅੱਗੇ ਪਾਰਟੀ ਫੰਡ ਦੀ ਜ਼ਰੂਰਤ ਰਹਿੰਦੀ ਹੈ। ਦਿੱਲੀ ਦੇ ਵਿੱਚ ਲਗਾਤਾਰ ਤੀਜੀ ਵਾਰੀ ਆਮ ਆਦਮੀ ਪਾਰਟੀ ਦਾ ਆਉਣਾ, ਕੀ ਇਹ ਕੋਈ ਸਿਆਸੀ ਸਮਝੌਤਾ, ਜਾਂ ਫਿਰ ਲੋਕਾਂ ਨੇ ਕਬੂਲ ਕੀਤਾ, ਵਾਕਈ ਕਬੂਲ ਕੀਤਾ, ਜਾਂ ਫਿਰ ਉਹ ਵਿਕਾਸ ਜਿਹੜਾ ਉਹ ਕਹਿੰਦੇ ਨੇ ਕਿ ਦਿੱਲੀ ਦੇ ਵਿੱਚ ਅਸੀਂ ਕਰਵਾਇਆ, ਉਹਦੀ ਰਫਤਾਰ ਹੈ? ਇਹ ਸਾਰੇ ਨੂੰ ਥੋੜਾ ਸਮਝਾਇਆ, ਫਿਰ ਪੰਜਾਬ ਵੱਲ ਵੀ ਦੱਸੋ ਕਿ ਪੰਜਾਬ 'ਚ ਇਹਦਾ ਕੀ ਹੈ। ਕਿਸੇ ਨਾ ਕਿਸੇ ਲੈਵਲ ਤੇ ਜਿਹੜਾ ਪੋਲੀਟੀਕਲ ਕਲਚਰ ਸਾਡਾ ਜਿਹੜਾ ਹੈਗਾ, ਐਵਰੀਡੇ ਪੋਲੀਟਿਕਸ ਹੈਗੀ, ਉਹ ਕਾਫੀ ਚੇਂਜ ਹੋ ਗਈ ਹੈ। ਤੁਹਾਨੂੰ ਚਾਹੀਦਾ ਹੈਗਾ
ਸਿਰਫ ਲੀਡਰਾਂ ਨਾਲ ਗੱਲ ਨਹੀਂ ਬਣਦੀ, ਤੁਹਾਨੂੰ ਬਹੁਤ ਵਰਕਰ ਚਾਹੀਦੇ ਹੁੰਦੇ ਹੈਗੇ, ਕੌਣ ਕਨੈਕਟ ਕਰਦਾ ਤੁਹਾਡੇ ਨਾਲ। ਸ਼ਹਿਰਾਂ ਦੇ ਵਿੱਚ ਜਿਹੜਾ ਹੈਗਾ, ਪਹਿਲੇ ਤਾਂ ਹੁੰਦੀਆਂ ਸੀਗੀਆਂ ਜਾਤ ਬਰਾਦਰੀਆਂ ਹੁੰਦੀਆਂ ਸੀਗੀਆਂ, ਉਹ ਰਹੀਆਂ ਨਹੀਂ ਗੀਆਂ। ਲੋਕਾਂ ਨੂੰ ਚਾਹੀਦਾ ਕਿ ਹਾਂ ਵੀ ਮੇਰਾ ਕੋਈ ਜਾਣ ਪਛਾਣ ਵਾਲਾ ਬੰਦਾ ਹੋਵੇ। ਹਰ ਵਾਰਡ ਦੇ ਵਿੱਚ ਇਹਨਾਂ ਦਾ ਵਰਕਰ ਹੈਗਾ, ਉਹਨਾਂ ਨੇ ਮੋਬਾਈਲ ਫੋਨ ਦਾ ਨੰਬਰ ਦਿੱਤਾ ਹੁੰਦਾ, ਕਿਸੇ ਦੇ ਘਰ ਪਾਣੀ ਨਹੀਂ ਆ ਰਿਹਾ, ਕੋਈ ਪ੍ਰੋਬਲਮ ਹੈਗੀ, ਜੋ ਲੋਕਲ ਮਿਊਨਿਸਪੈਲਿਟੀ ਗੱਲ ਨਹੀਂ ਕਰਦੀ ਤਾਂ ਉਹਦੇ ਨਾਲ ਗੱਲ ਕਰੇਗਾ, ਉਹ ਆਪਣਾ ਪੋਲੀਟੀਕਲ ਕਨੈਕਸ਼ਨ ਯੂਜ ਕਰਕੇ ਫੋਨ ਕਰਵਾ ਕੇ ਕਿਧਰੇ ਨਾ ਕਿਧਰੇ ਉਹ ਕੰਮ ਉਹਦਾ ਹੋ ਜਾਏਗਾ। ਇੱਦਾਂ ਦੀ ਜਿਹੜੀ ਛੋਟੀ ਛੋਟੀ ਐਵਰੀਡੇ ਨੀਡਸ ਹੈਗੀਆਂ, ਉਹਨੂੰ ਕੌਣ ਫੁਲਫਿਲ ਕਰੇਗਾ? ਕਿਸੇ ਦੇ ਘਰ ਹੈਗੇ, ਉਹਨਾਂ ਨੇ ਇਲੀਗਲ ਕਰਤਾ, ਕਿਸੇ ਨੇ ਬਣਾਤਾ, ਉਹ ਲੀਗਲ ਹੀ ਨਹੀਂ ਹੈਗਾ, ਉਹ ਅਗਲੇ ਰੌਲਾ ਪਾਉਣਗੇ ਕਿ ਉਹ ਕਿਹਦੇ ਕੋਲ ਜਾਣਗੇ। ਇਹ ਜਿਹੜੀ ਹੈ ਨਾ ਆਮ ਆਦਮੀ ਦੀ ਪੋਲੀਟਿਕਸ ਜਾਂ ਕਿਸੇ ਲੈਵਲ 'ਤੇ ਬੀਜੇਪੀ ਦੀ ਪੋਲੀਟਿਕਸ, ਇਹਨਾਂ ਨੇ ਆਪਣਾ ਜਿਹੜਾ ਵਰਕਰਸ ਦਾ ਨੈਟਵਰਕ ਹੈ ਉਹਦੇ ਥਰੂ ਇੱਕ ਨਵਾਂ ਇੱਕ ਪੋਲੀਟੀਕਲ ਜਿਹੜੀ ਹੈਗੀ ਕਲਚਰ ਜਾਂ ਪੋਲੀਟੀਕਲ ਪ੍ਰੋਸੈਸ ਉਹਨਾਂ ਨੇ ਲੈ ਕੇ ਆਏ ਸਾਹਮਣੇ। ਇਸੇ ਕਰਕੇ ਆਮ ਆਦਮੀ ਪਾਰਟੀ ਜਿਹੜੀ ਹੈਗੀ, ਉਹ ਸਿਰਫ ਲੀਡਰਾਂ ਦੀ ਪਾਰਟੀ ਨਹੀਂ ਹੈਗੀ, ਉਹ ਵਰਕਰਾਂ ਦੀ ਪਾਰਟੀ ਵੀ ਹੈਗੀ। ਦੈਟਸ ਹਾਊ ਦੇ ਪ੍ਰੋਜੈਕਟ ਇਟ। ਲੀਡਰ ਵੀ ਚਾਹੀਦੇ ਉਹਨਾਂ ਨੂੰ, ਲੀਡਰ ਹੈਗੇ ਵੀ ਸਹੀ, ਤੇ ਉਹ ਕਿਸੇ ਨਾ ਕਿਸੇ ਲੈਵਲ ਤੇ ਉਹਨਾਂ ਦੀ ਕਾਮਯਾਬੀ ਦਾ ਕਾਰਨ ਵੀ ਇਹੀ ਹੈਗਾ ਕਿ ਉਹਨਾਂ ਨੇ ਕਨੈਕਟ ਕੀਤਾ ਲੋਕਾਂ ਦੇ ਨਾਲ। ਇੱਕ ਇੱਕ ਬੰਦੇ ਨੂੰ ਜਾ ਕੇ ਤੁਸੀਂ ਦੱਸੋਗੇ ਹਾਂ ਵੀ ਤੂੰ ਚਿੰਤਾ ਨਾ ਕਰ, ਖਾਸ ਤੌਰ ਤੇ ਜਿਹਨਾਂ ਦੀ ਆਬਾਦੀ ਜ਼ਿਆਦਾ ਹੈਗੀ, ਗਰੀਬ ਗੁਰਬਾ ਜਿਹੜਾ ਹੈਗਾ, ਉਹਨਾਂ ਦੇ ਵੋਟ ਤਾਂ ਜ਼ਿਆਦਾ ਹੁੰਦੇ ਹੀ ਹੈਗੇ, ਤਾਂ ਉਹ ਜਿਹੜੇ ਉਹਨਾਂ ਨੂੰ ਫੀਲਿੰਗ ਦੇਣਾ ਕਿ ਹਾਂ ਜੀ ਅਸੀਂ ਵੀ ਹੈਗੇ ਤੁਹਾਡੇ ਵਾਸਤੇ, ਤੇ ਉਹ ਇਸ਼ੂ ਜਿਹੜੇ ਹੈਗੇ ਇੱਕ ਸ਼ਹਿਰੀ ਸਮਾਜ ਦੇ ਵਿੱਚ ਜ਼ਿਆਦਾ ਇੰਟੈਂਸ ਫੀਲ ਹੁੰਦੇ ਆ, ਕਿਉਂਕਿ ਲੋਕੀ ਜਿਹੜੇ ਪਿੰਡਾਂ 'ਚ ਬੈਠੇ ਉਹਨਾਂ ਨੂੰ ਪਤਾ, ਠੀਕ ਹੈ ਜੀ ਆਪਣੇ ਪੁਰਾਣੇ ਚੌਧਰੀ ਹੈਗੇ ਹੀ ਕਰਾਉਣਗੇ ਜਾਂ ਤੁਹਾਡੇ ਆਪਣੇ ਨੈਟਵਰਕ ਹੈਗੇ ਪੁਰਾਣੇ, ਉਸ ਤਰ੍ਹਾਂ ਦਾ ਜਿਹੜਾ ਹੈਗਾ ਉਸ ਤੋਂ ਚੱਲ ਰਿਹਾ ਸੀਗਾ ਅੱਜ ਤੱਕ। ਤੇ ਪੰਜਾਬ ਦਾ ਜਿਹੜਾ ਪਿੰਡ ਹੈ ਉਹ ਪਿੰਡ ਤਾਂ ਰਿਹਾ ਨੀਗਾ, ਉੱਥੇ ਵੀ ਲੋਕੀ ਇੱਕ ਦੂਜੇ ਨੂੰ ਜਾਣਦੇ ਹੀ ਨੀਗੇ, ਪਛਾਣਦੇ ਨੀ ਹੈਗੇ। ਉਹ ਇੱਕ ਨਵਾਂ ਇੱਕ ਅਰਬਨ ਸਮਾਜ ਜਿਹੜਾ ਹੈਗਾ ਸਾਰਿਆਂ ਪਾਸੇ ਹੋ ਰਿਹਾ, ਉਸ ਕਰਕੇ ਫਿਰ ਲੋਕਾਂ ਦੀ ਐਸਪੀਰੇਸ਼ਨ ਤੇ ਲੋੜਾਂ ਤੇ ਉਹਨਾਂ ਦੀ ਜਿਹੜੀ ਕੰਟੈਕਸਟ ਉਹ ਵੀ ਚੇਂਜ ਹੋ ਰਿਹਾ। ਜਦੋਂ ਇੱਕ ਪਾਸੇ ਅਕਾਲੀ ਦਲ ਤੇ ਬਸਪਾ ਦਾ ਗੱਠਜੋੜ ਹੈ, ਦੂਜੇ ਪਾਸੇ ਅਸੀਂ ਬੀਜੇਪੀ ਨੂੰ ਦੇਖ ਰਹੇ ਹਾਂ ਕਿ ਉਹ ਆਪਣੇ ਪੱਧਰ ਦੇ ਉੱਤੇ ਪੰਜਾਬ ਦੇ ਵਿੱਚ ਆਪਣੀ ਜ਼ਮੀਨ ਤਿਆਰ ਕਰ ਰਹੇ ਨੇ, ਅੱਜ ਵੀ ਉਹਨਾਂ ਦੀ ਕੌਮੀ ਕਾਰਜਕਾਰਨੀ ਦੀ ਮੀਟਿੰਗ ਚੱਲ ਰਹੀ ਹੈ ਜਿਨ੍ਹਾਂ ਸੂਬਿਆਂ ਦੀ ਚੋਣਾਂ ਹੋਣੀ ਹੈ। ਇਹ ਦੋਨਾਂ ਪਾਸੇ ਮਤਲਬ ਕਿ ਚਾਰੋਂ ਪਾਸੇ ਜਦੋਂ ਕਾਂਗਰਸ ਵੀ ਦੇਖਦੇ ਹਾਂ ਅਸੀਂ ਤੇ ਆਮ ਆਦਮੀ ਪਾਰਟੀ ਵੀ ਦੇਖਦੇ ਹਾਂ, ਵਿੱਚ ਵਿਚਾਲੇ ਕੈਪਟਨ ਅਮਰਿੰਦਰ ਸਿੰਘ ਹੋਣਾ ਨੂੰ ਕਿੱਦਾਂ ਦੇਖਦੇ ਹੋ? ਕੀ ਲੱਗਦਾ ਹੈ ਕਿ ਪੰਜਾਬ ਦੀ ਸਿਆਸਤ ਦੇ ਵਿੱਚ ਉਹਨਾਂ ਨੂੰ ਜਿਹੜਾ ਉਹ ਮੁਕਾਮ ਮੁੜ ਤੋਂ ਹਾਸਲ ਹੋਏਗਾ ਜਿਹੜਾ ਉਹਨਾਂ ਕੋਲ ਪਹਿਲਾਂ ਸੀ, ਜਾਂ ਫਿਰ ਇੱਕ ਖੇਡ ਖਰਾਬ ਕਰਨ ਵਾਲੀ ਗੱਲ ਹੋਏਗੀ ਬਾਕੀ ਪਾਰਟੀਆਂ? ਮੈਂ ਜਾਣਦਾ ਨਹੀਂ ਵੈਸੇ ਪੰਜਾਬ ਪੋਲੀਟਿਕਸ ਦਾ ਇਸ ਤਰ੍ਹਾਂ ਟੱਲੇ ਹੋ ਕੀ ਰਿਹਾ, ਪਰ ਤੁਸੀਂ ਦੱਸੋ, ਮੈਨੂੰ ਤਾਂ ਨਹੀਂ ਲੱਗਦਾ ਕਿ ਅਮਰਿੰਦਰ ਸਿੰਘ ਦਾ ਕੋਈ ਪੋਲੀਟੀਕਲ ਫਿਊਚਰ ਬਚਿਆ ਇਸ ਕੰਟੈਕਸਟ ਦੇ ਵਿੱਚ, ਜਦੋਂ ਬੀਜੇਪੀ ਦੇ ਨਾਲ ਆਈਡੈਂਟੀਫਾਈ ਕਰਨ ਦੀ ਕੋਸ਼ਿਸ਼ ਕਰ ਰਿਹਾ, ਉਹਨਾਂ ਦਾ ਕਿਹੜਾ ਹੋ ਸਕਦਾ ਸੋਸ਼ਲ ਬੇਸ? ਸੋਸ਼ਲ ਬੇਸ ਪੰਜਾਬ ਦਾ ਜਿਹੜਾ ਉਹਨਾਂ ਦਾ ਹੈਗਾ ਆਪਣਾ ਜਾਂ ਪੁਰਾਣਾ ਕਾਂਗਰਸ ਵਾਲਾ ਤੋਂ ਬਚਿਆ ਨਹੀਂ, ਉਹਨਾਂ ਦੇ ਨਾਲ ਕੋਈ ਲੀਡਰ ਤਾਂ ਬਚਿਆ ਨੀਗਾ, ਨਾ ਤਾਂ ਉਹਨਾਂ ਦਾ ਕੋਈ ਪੰਥਕ ਬੇਸ ਹੈਗਾ, ਨਾ ਹੀ ਉਹਨਾਂ ਦਾ ਕੋਈ ਐਗਰੇਰੀਅਨ ਬੇਸ ਹੈਗਾ, ਨਾ ਹੀ ਉਹਨਾਂ ਦਾ ਕੋਈ ਟ੍ਰੇਡਰ ਬੇਸ ਹੈਗਾ। ਇੱਕ ਆਪਣੇ ਲੈਵਲ ਤੇ ਲੀਡਰਸ਼ਿਪ ਦੇ ਲੈਵਲ ਤੇ ਉਹ ਕਹਿਣਗੇ ਸਿੰਬੋਲਿਕਲੀ ਕਿ ਮੈਂ ਬਹੁਤ ਇੰਪੋਰਟੈਂਟ ਲੀਡਰ ਰਿਹਾ, ਤੇ ਉਹ ਕਰਿਸ਼ਮਾ ਤਾਂ ਉਹਨਾਂ ਦਾ ਕੋਈ ਹੈਗਾ ਨਹੀਂ, ਜੋ ਕੋਈ ਕਰਿਸ਼ਮੈਟਿਕ ਲੀਡਰ ਹੁੰਦੇ ਤਾਂ ਹੁਣ ਤੱਕ ਉਹ ਕਾਫੀ ਦੁਨੀਆਂ ਉਹਨਾਂ ਦੇ ਨਾਲ ਨਿਕਲ ਕੇ ਆ ਜਾਂਦੀ। ਜੋ ਮੇਰੀ ਆਪਣੀ ਦੂਰ ਬੈਠ ਕੇ ਜਿਹੜਾ ਮੈਨੂੰ ਸਮਝ ਹੈਗੀ, ਉਹ ਮਤਲਬ ਅਮਰਿੰਦਰ ਸਿੰਘ ਇਜ਼ ਨੋਟ ਗੋਇੰਗ ਟੂ ਬੀ ਅ ਸੀਰੀਅਸ ਪਲੇਅਰ ਕਿਸੇ ਵੀ ਹਿਸਾਬ ਦੇ ਨਾਲ, ਉਹ ਕੋਈ ਨੁਕਸਾਨ ਵੀ ਨਹੀਂ ਕਰ ਪਾਏਗਾ ਕਿਸੇ ਦਾ। ਤੇ ਜਿਹੜਾ ਸੀਰੀਅਸ, ਉਹ ਠੀਕ ਹੈ, ਹੋ ਸਕਦਾ ਕਿਸੇ ਨਾ ਕਿਸੇ ਲੈਵਲ ਤੇ ਬੀਜੇਪੀ ਨੂੰ ਥੋੜੀ ਲੈਜੀਟੀਮੇਸੀ ਦੇਣ ਦੀ ਕੋਸ਼ਿਸ਼ ਹੈ, ਬੀਜੇਪੀ ਤਾਂ ਹੀ ਭਾਲਦੀ ਹੋਣੀ ਉਹਦੇ ਕੋਲੋਂ, ਉਹ ਵੀ ਨਹੀਂ ਕਰ ਪਾਏਗਾ, ਉਹ ਤਾਂ ਪਏਗਾ ਉਹਨਾਂ ਨੂੰ, ਮਤਲਬ ਜਿਹੜੀ ਉਹਦੀ ਬਰਡਨ ਹੈਗਾ ਉਹ ਵੀ ਬੀਜੇਪੀ ਨੂੰ ਕੈਰੀ ਕਰਨਾ ਪੈਣਾ। ਫਿਰ ਉਸ ਤੋਂ ਬਾਅਦ ਮੇਨ ਜਿਹੜਾ ਕੰਪੀਟੀਸ਼ਨ ਹੈਗਾ ਉਹ ਕਾਂਗਰਸ, ਅਕਾਲੀ ਤੇ ਆਮ ਆਦਮੀ ਪਾਰਟੀ ਦੇ ਵਿੱਚ ਹੀ ਹੋਣ ਜਾ ਰਿਹਾ, ਤੇ ਜਿੰਨੇ ਜ਼ਿਆਦਾ ਪਲੇਅਰ ਹੋਣਗੇ ਉਹਨਾਂ ਚੰਗੀ ਗੱਲ ਹੈ ਡੈਮੋਕ੍ਰੇਸੀ ਵਾਸਤੇ। ਇਹ ਉਹਨਾਂ ਨੂੰ ਪ੍ਰੂਵ ਕਰਨਾ ਪੈਣਾ, ਹਾਂ ਜੀ ਅਸੀਂ ਤੁਹਾਡੇ ਹਿੱਤ ਦੀ ਐਕਚੁਅਲੀ ਗੱਲ ਕਰਦੇ ਹਾਂ, ਲੋਕਾਂ ਨਾਲ ਕਨੈਕਟ ਕਰਨਾ ਪੈਣਾ, ਲੋਕਾਂ ਨੂੰ ਸਮਝ ਵੀ ਆਏਗੀ। ਇਹ ਨਹੀਂ ਗਾ ਕਿ ਤੁਸੀਂ ਪੈਸਾ ਖਰਚ ਕਰਕੇ ਇਲੈਕਸ਼ਨ ਹਾਈਜੈਕ ਕਰ ਲਓਗੇ, ਬਥੇਰੇ ਹੁੰਦੇ ਆ ਕਈ ਵਾਰੀ ਜਾਂਦੇ ਆ, ਪੈਸਾ ਤਾਂ ਬਹੁਤ ਖਰਚ ਹੁੰਦਾ ਹੈਗਾ, ਪਰ ਅੱਜ ਦਾ ਜਿਹੜਾ ਇਲੈਕਟੋਰੇਟ ਆ, ਠੀਕ ਆ ਜੀ ਦੇਖਦੇ ਜਾਓ ਪੈਸਾ ਦਿੰਦੇ ਜਾਓ, ਅਸੀਂ ਦੇਖਾਂਗੇ ਜਦੋਂ ਵੋਟ ਪਾਉਣ ਜਾਣਗੇ ਉਦੋਂ ਦੇਖਾਂਗੇ, ਸੋਚਾਂਗੇ ਕਿਸ ਨੂੰ ਵੋਟ ਪਾਉਣਾ। ਇਹ ਜਿਹੜਾ ਨਾ ਕੇਜਰੀਵਾਲ ਨੇ ਸ਼ੁਰੂ ਕੀਤਾ ਸੀਗਾ, ਠੀਕ ਹੈ ਜੀ ਪੈਸੇ ਲੈ ਲਓ, ਜੇਬ ਵਿੱਚ ਪਾ ਲਓ, ਵੋਟ ਤੁਸੀਂ ਆਪੇ ਹੀ ਪਾਓ, ਕਿਉਂਕਿ ਪੁਰਾਣੀਆਂ ਓਬਲੀਗੇਸ਼ਨ ਰਹੀਆਂ ਨੀਗੀਆਂ ਕਿ ਹਾਂ ਜੀ ਇਹਨੇ ਮੈਨੂੰ ਪੈਸੇ ਦਿੱਤੇ ਸੀਗੇ ਤੇ ਇਹਨੇ ਮੈਨੂੰ ਫੜ ਕੇ ਮਾਰ ਦੇਣਾ, ਇਹ ਕਰ ਦੇਣਾ, ਉਹ ਲੋਕੀ ਨੀ ਉਹਨਾਂ ਨੂੰ ਕੋਈ ਬਹੁਤਾ ਜ਼ਿਆਦਾ ਸਮਝਦੇ ਹੁਣ, ਤੁਹਾਡੇ ਮੂੰਹ ਤੇ ਭਾਵੇਂ ਉਹ ਦੇਖ ਲੈਣ, ਹਾਂ ਜੀ ਸਲਾਮ ਜੀ ਸਤਿ ਸ਼੍ਰੀ ਅਕਾਲ ਜੀ, ਮੱਥੇ ਵੀ ਟੇਕ ਲੈਣ, ਪਰ ਉਹ ਜਿਹੜੀ ਨਵੀਂ ਜਨਰੇਸ਼ਨ ਹੈਗੀ ਤੇ ਲੋਕ ਜਿਹੜੇ ਮੋਬਾਈਲ ਲੋਕ ਹੈਗੇ, ਉਹਨਾਂ ਨੂੰ ਕੋਈ ਉਹਨੂੰ ਕੋਈ ਸਟੇਕ ਵੀ ਨੀ ਹੈਗੀ ਉਸ ਸਿਸਟਮ ਦੇ ਵਿੱਚ, ਪਹਿਲੇ ਸਟੇਕ ਸੀ ਲੋਕਾਂ ਦੇ ਵਿੱਚ। ਜੋਰਕਰ ਸਾਹਿਬ, ਮੇਰਾ ਆਖਰੀ ਸਵਾਲ ਹੈ ਕਿ ਓਵਰਆਲ ਸਿਆਸੀ ਪਾਰਟੀਆਂ ਦੀ ਸਾਰੀਆਂ ਦੀ ਗੱਲ ਹੋ ਗਈ ਹੈ, ਹੁਣ ਗੱਲ ਲੋਕਾਂ ਦੀ ਕਿ ਲੋਕ ਕੀ ਕਰਨ, ਕਿਉਂਕਿ ਉਹਨਾਂ ਨੂੰ ਤਾਂ ਸਾਰੇ ਪਾਸੇ ਖਿਚੜੀ ਪੱਕਦੀ ਦਿਖ ਰਹੀ ਹੈ, ਲੱਗਦਾ ਕਿ ਅੰਦਰ ਖਾਤੇ ਸਭ ਮਿਲੇ ਹੋਏ ਨੇ, ਤੇ ਵੋਟਾਂ ਦੇ ਵਿੱਚ ਉਹੀ ਹਾਲ ਹੋਣਾ ਜਿਹੜਾ 5 ਸਾਲੀ ਹੁੰਦਾ। ਨਹੀਂ, ਲੋਕ ਵੀ ਨਾ ਕੋਈ ਇੱਕ
ਲੋਕ ਹੁੰਦੇ ਨੇ, ਹਾਂਜੀ, ਵੱਖਰੀਆਂ ਵੱਖਰੀਆਂ ਬਰਾਦਰੀਆਂ ਹੁੰਦੀਆਂ ਨੇ, ਵੱਖਰੇ ਵੱਖਰੇ ਜਾਤਾਂ ਹੁੰਦੀਆਂ ਨੇ, ਕਲਾਸਾਂ ਹੁੰਦੀਆਂ ਨੇ, ਧਰਮ ਤਾਂ ਹੈ ਹੀ ਸੀ ਸਾਡੇ ਕਾਫੀ ਪ੍ਰੋਮੀਨੈਂਟ, ਉਹ ਜਿਹੜੇ ਤੁਹਾਡਾ ਸਮਾਜ ਦੀ ਬਣਤ ਜਿਹੜੀ ਹੈਗੀ ਉਹਦੇ 'ਤੇ ਡਿਪੈਂਡ ਕਰਦਾ। ਹੁਣ ਪੰਜਾਬ ਦੀ ਜਿਹੜੀ ਬਣਤ ਹੈਗੀ ਉਹਦੇ ਵਿੱਚ ਇੱਕ ਤਾਂ ਰਿਲੀਜਨ ਬਹੁਤ ਇੰਪੋਰਟੈਂਟ ਚੀਜ਼ ਹੈਗੀ, ਕਿਉਂਕਿ ਸਿੱਖ ਅਤੇ ਹਿੰਦੂ ਵਾਲਾ ਡਿਵੀਜ਼ਨ ਪੁਰਾਣਾ ਰਿਹਾ ਹੈਗਾ। ਹਾਲਾਂਕਿ ਹਿੰਦੂ ਪਾਪੂਲੇਸ਼ਨ ਥੋੜ੍ਹੀ ਪ੍ਰੋਬਲਮੈਟਿਕ ਹੈਗੀ, ਜਿਹੜਾ ਸ਼ਹਿਰੀ ਅਪਰ ਕਾਸਟ ਹਿੰਦੂ ਹੈਗਾ ਉਹਨਾਂ ਦੀ ਆਬਾਦੀ ਬਹੁਤੀ ਜ਼ਿਆਦਾ ਨਹੀਂ ਹੈਗੀ, 15-20% ਹੀ ਹੈਗੀ, ਹਾਲਾਂਕਿ ਉਹ ਡੈਮੋਗ੍ਰਾਫਿਕਲੀ 40% ਕਹਿਣਗੇ, ਪਰ ਉਹ ਇੱਕ ਤਬਕਾ ਕਾਫੀ ਇਨਫਲੂਐਂਸ਼ੀਅਲ ਹੈਗਾ, ਉਹਨਾਂ ਦੇ ਕੋਲ ਪੈਸਾ ਵੀ ਹੈਗਾ, ਸ਼ਹਿਰਾਂ 'ਤੇ ਉਹਨਾਂ ਦਾ ਕੰਟਰੋਲ ਵੀ ਹੈਗਾ, ਜੇ ਵੀ ਸ਼ਹਿਰੀ ਜਿਹੜੀ ਇਕੋਨਮੀ ਹੈਗੀ ਉਹਨਾਂ ਦੇ ਕੋਲ ਹੈਗੀ। ਇਵੇਂ ਹੀ ਪਿੰਡਾਂ 'ਤੇ ਜਿਹੜੀ ਐਗਰੀਕਲਚਰ ਦੀ ਇਕੋਨਮੀ ਉਹਨਾਂ ਦਾ ਕੰਟਰੋਲ ਜੱਟ ਸਿੱਖਾਂ ਦਾ ਹੈਗਾ ਜਾਂ ਸਿੱਖਾਂ ਦਾ ਬਰੋਡਲੀ ਕਹਿ ਲਓ, ਫਿਰ ਤੁਹਾਡੀ ਪੰਥਕ ਪੋਲੀਟਿਕਸ ਵੀ ਹੈਗੀ, ਫਿਰ ਤੁਹਾਡੀ ਜ਼ਾਤ ਵਾਲੀ ਜਿਹੜੀ ਗੱਲ ਹੈਗੀ, ਜਿਹਦੀ ਪੰਜਾਬ ਦੇ ਵਿੱਚ ਗੱਲ ਹੁੰਦੀ ਤਾਂ ਹੈਗੀ, ਕਾਸ਼ੀ ਰਾਮ ਉੱਥੋਂ ਹੀ ਆਇਆ ਸੀਗਾ, ਚੰਨੀ ਦੀ ਹੁਣ ਗੱਲ ਕਰ ਰਿਹਾ, ਆਪਾਂ ਹਰ ਕੋਈ ਚੰਨੀ ਦੇ ਬਾਰੇ ਇੰਟਰਸਟ ਨਹੀਂ ਲੈ ਰਿਹਾ ਕਿਉਂਕਿ ਉਹ ਐਸੀ ਹੈਗਾ। ਤੇ ਪੰਜਾਬ ਦੇ ਵਿੱਚ ਪੁਰਾਣਾ ਅੰਦੋਲਨ ਵੀ ਰਿਹਾ ਹੈਗਾ, ਇੱਥੇ ਅੰਬੇਡਕਰ ਦੇ ਜਿਹੜੇ ਕੰਟੈਂਪਰਰੀ ਸੀਗੇ, ਮੰਗੂ ਰਾਮ ਸੀਗਾ, ਫਿਰ ਉਹ ਤੁਹਾਡਾ ਲਾਹੌਰੀ ਰਾਮ ਬਾਲੀ ਜਿਹੜੀ ਵੀ ਐਕਟਿਵ ਹੈਗਾ ਥੋੜ੍ਹਾ ਬਹੁਤਾ, ਜਲੰਧਰ ਵਾਲੇ ਦੁਆਬੇ ਵਾਲੇ ਇਲਾਕੇ 'ਚ ਦਲਿਤ ਪੋਲੀਟਿਕਸ ਜਿਹੜੀ ਹੈ ਬੜੀ ਸਟਰੋਂਗ ਹੈਗੀ, ਉਹਨਾਂ ਦੀ ਇੱਕ ਆਪਣੀ ਆਈਡੈਂਟੀ ਵੀ ਹੈਗੀ, ਉਹ ਕੋਸ਼ਿਸ਼ ਵੀ ਕਰ ਰਿਹਾ ਆਪਣਾ ਬੇਸ ਬਰੋਡਨ ਕਰਨ ਦੇ ਵਾਸਤੇ। ਤੇ ਇਸੇ ਤਰ੍ਹਾਂ ਹੋਰ ਵੀ ਬਰਾਦਰੀਆਂ ਹੈਗੀਆਂ, ਪਿੱਛੇ ਓਬੀਸੀ ਦੀ ਗੱਲ ਕੀਤੀ ਲੋਕਾਂ ਨੇ, ਹਾਂਜੀ ਸਾਨੂੰ ਵੀ ਰਿਪ੍ਰੈਜੈਂਟੇਸ਼ਨ ਚਾਹੀਦੀ ਹੈ, ਹਾਲਾਂਕਿ ਪੰਜਾਬ ਦੇ ਵਿੱਚ ਅਜੇ ਓਬੀਸੀ ਦਾ ਨੈਰੇਟਿਵ ਨਿਕਲ ਕੇ ਨਹੀਂ ਆਇਆ, ਕੌਣ ਹੈਗੇ ਓਬੀਸੀਜ਼ ਕਮਿਊਨਿਟੀਜ਼, ਜਿਹੜੀਆਂ ਛੋਟੀ ਛੋਟੀਆਂ ਕਮਿਊਨਿਟੀਜ਼ ਹੈਗੀਆਂ, ਪਰ ਉਹ ਕਾਫੀ ਸਾਰੀਆਂ ਹੈਗੀਆਂ, ਨਿਊਮੈਰੀਕਲੀ ਦੇ ਆਰ ਨੋਟ ਸਮਾਲ, ਪਰ ਉਹ ਕਿਉਂਕਿ ਇਕੱਠੀਆਂ ਨਹੀਂ ਹੈਗੀਆਂ, ਇਕੱਲੇ ਇਕੱਲੇ ਉਹਨਾਂ ਦਾ ਕੁਛ ਬਣਦਾ ਨਹੀਂ ਗਾ, ਕੁਛ ਲੋਕੇਸ਼ਨ ਦੇ ਵਿੱਚ ਕੁਛ ਰੀਜਨ ਦੇ ਵਿੱਚ ਉਹਨਾਂ ਦਾ ਹੈਗਾ, ਬਣ ਵੀ ਜਾਂਦੇ ਉਹਨਾਂ ਦੇ ਕੁਛ ਛੋਟੇ ਮੋਟੇ MLA, ਤੋਂ ਵੱਖਰੇ ਵੱਖਰੇ ਤਰੀਕੇ ਨਾਲ ਵੱਖਰੇ ਵੱਖਰੇ ਜਿਹੜੇ ਸੈਕਸ਼ਨ ਹੈਗੇ ਲੋਕਾਂ ਦੇ, ਉਹ ਆਪਣੇ ਆਪ ਨੂੰ ਅਸਰਟ ਕਰਨਗੇ, ਆਪਣੇ ਆਪ ਨੂੰ ਕਾਇੰਡ ਆਫ ਡਿਸਾਈਡ ਕਰਨਗੇ, ਹਾਂਜੀ ਅਸੀਂ ਕਿਸ ਦੇ ਨਾਲ ਜਾਣਾ, ਅਸੀਂ ਕਿਸ ਦੇ ਨਾਲ ਜਾਣਾ। ਇਸ ਵਾਸਤੇ ਜਿਹੜੇ ਲੋਕਲ ਲੈਵਲ ਦੇ ਪੋਲੀਟੀਸ਼ੀਅਨ ਹੈ ਉਹ ਧਿਆਨ ਰੱਖਦੇ ਹੈਗੇ, ਹਾਂਜੀ ਇਹਨਾਂ ਦੀ ਆਬਾਦੀ ਇੱਥੇ 25% ਹੈ, ਇੱਥੇ 22% ਆ, ਆਹ ਸੀਟ ਇਹਨਾਂ ਨੂੰ ਦੇ ਦਿਓ, ਆਹ ਸੀਟ ਉਹਨਾਂ ਨੂੰ ਦੇ ਦਿਓ, ਉਹ ਸਾਰੀਆਂ ਜਿਹੜੀਆਂ ਕੈਲਕੂਲੇਸ਼ਨ ਹੈਗੀਆਂ। ਇੰਡੀਅਨ ਡੈਮੋਕ੍ਰੇਸੀ ਦਾ ਜਿਹੜਾ ਸਿਸਟਮ ਉਹ ਬੜੇ ਕਾਫੀ ਇੰਟੈਲੀਜੈਂਟ ਅਤੇ ਕੰਪਲੀਕੇਟਿਡ ਸਿਸਟਮ ਹੈਗਾ, ਉਹਦੇ ਵਿੱਚੋਂ ਨਿਕਲ ਕੇ ਆਏਗਾ। ਕਹਿਣ ਨੂੰ ਤਾਂ ਠੀਕ ਹੈ ਜੀ, ਸਾਡਾ ਆਪਾਂ ਜਿਹੜੇ ਸ਼ਹਿਰੀ ਤਬਕਾ, ਮੱਧਮ ਵਰਗੀ ਤਬਕਾ ਹੈਗਾ, ਅਸੀਂ ਤਾਂ ਮੀਡੀਆ ਦੇਖ ਕੇ ਅਤੇ ਆਲੇ ਦੁਆਲੇ ਹਵਾ ਸੁਣ ਕੇ ਸੋਚ ਲਈਦਾ, ਹਾਂ ਜੀ ਇਸ ਵਾਰੀ ਤਾਂ ਆਹ ਪੈ ਗਿਆ ਅਤੇ ਉਹ ਪੈ ਗਿਆ, ਪਰ ਐਕਚੁਅਲ ਜਿਹੜੀ ਗਰਾਊਂਡ ਰਿਐਲਿਟੀ ਹੈਗੀ ਉਹ ਕੰਪਲੈਕਸਿਟੀਜ਼ ਦੇ ਵਿੱਚੋਂ ਨਿਕਲ ਕੇ ਆਏਗੀ, ਅਤੇ ਉਸ ਨੂੰ ਜਿਹੜਾ ਹੈਗਾ ਦੇਖਣਾ ਪੈਣਾ ਕਿਵੇਂ ਪੁਸ਼ ਕੀਤਾ ਜਾਏ, ਕਿਉਂਕਿ ਸਾਡੇ ਵੀ ਆਪਣੇ ਇੰਟਰਸਟ ਹੈਗੇ, ਅਸੀਂ ਵੀ ਚਾਹੁੰਦੇ ਹਾਂ ਕਿ ਮਤਲਬ ਪੰਜਾਬ ਦਾ ਵਿਕਾਸ ਹੋਏ, ਪੰਜਾਬ ਦੇ ਵਿੱਚ ਜਿਹੜੀ ਸ਼ਾਂਤੀ ਬਣੀ ਰਹੇ, ਪੰਜਾਬ ਦੇ ਜਿਹੜੇ ਇਸ਼ੂਜ਼ ਹੈਗੇ ਉਹ ਨੈਸ਼ਨਲ ਲੈਵਲ 'ਤੇ ਵੀ ਉਹਨੂੰ ਰਿਸਪੋਂਸ ਮਿਲੇ। ਕਈ ਜਿਹੜੇ ਸੈਂਟਰਲ ਇਸ਼ੂਜ਼ ਹੈ, ਪੰਜਾਬ ਸਾਡਾ ਬਾਰਡਰ ਸਟੇਟ ਹੈਗਾ, ਉਹਦੇ ਵੀ ਕਈ ਉਸ ਕਰਕੇ ਕੋਈ ਇਸ਼ੂਜ਼ ਹੈਗੇ, ਯੰਗਰ ਜਨਰੇਸ਼ਨ ਜਿਹੜੀ ਬਾਹਰ ਜਾ ਰਹੀ ਹੈ ਜਾਂ ਵੈਸੇ ਐਸਪੀਰੇਸ਼ਨਲੀ ਉਹਨਾਂ ਦੇ ਕਾਫੀ ਪੜ੍ਹ ਲਿਖ ਗਏ ਆ ਲੇਕਿਨ ਕੋਈ ਫੈਕਟਰੀਆਂ ਨਹੀਂ ਹੈਗੀਆਂ, ਇੰਪਲੋਇਮੈਂਟ ਨਹੀਂ ਹੈਗਾ, ਉਹ ਸਾਰੇ ਇਸ਼ੂਜ਼ ਨਿਕਲ ਕੇ ਆਉਣ ਅਤੇ ਉਹਨਾਂ 'ਤੇ ਪੋਲੀਟੀਸ਼ੀਅਨ ਫੋਕਸ ਕਰਨ, ਜਿਹੜੇ ਫਾਲਤੂ ਦੇ ਜਿਹੜੇ ਇਸ਼ੂਜ਼ ਹੈਗੇ ਉਹਨਾਂ ਦੇ ਲੜਨ ਝਗੜਨ ਦੀ ਬਜਾਏ। ਬਿਲਕੁਲ ਜੀ, ਸ਼ੁਕਰੀਆ ਜੋਤਕਾ ਸਾਹਿਬ, ਧੰਨਵਾਦ ਤੁਹਾਡਾ। ਸੋ ਮੇਰੇ ਨਾਲ ਮੌਜੂਦ ਸਨ ਉੱਘੇ ਸਮਾਜ ਵਿਗਿਆਨੀ ਪ੍ਰੋਫੈਸਰ ਸੁਰਿੰਦਰ ਸਿੰਘ ਜੋਤਕਾ। ਅਸੀਂ ਗੱਲਬਾਤ ਕੀਤੀ ਹੈ ਕਿ ਪੰਜਾਬ ਦੀ ਸਿਆਸਤ ਦੇ ਮੌਜੂਦਾ, ਜਦੋਂ ਚਰਨਜੀਤ ਸਿੰਘ ਚੰਨੀ ਆਮ ਆਦਮੀ ਦੀ ਗੱਲ ਹੁੰਦੀ ਹੈ, ਇਹਦੇ ਸਿਆਸੀ ਅਰਥ ਕੀ ਨੇ, ਤੁਸੀਂ ਆਪਣੇ ਵਿਚਾਰ ਕਮੈਂਟ ਜ਼ਰੂਰ ਕਰਿਓ। ਤਖ਼ਤ ਪੰਜਾਬ ਨੂੰ ਸਬਸਕ੍ਰਾਈਬ ਕਰੋ, ਮੈਨੂੰ ਇਜਾਜ਼ਤ ਦਿਓ, ਧੰਨਵਾਦ।